ਇਮੀਗ੍ਰੇਸ਼ਨ ਨੂੰ ਕੁਝ ਸਾਲਾਂ ਤੱਕ ਰੋਕੋ। ਸਟੂਡੈਂਟਸ ਗਲੀਆਂ 'ਚ ਸੁੱਤੇ ਪਏ ਨੇ ਅਤੇ ਲੱਗਦਾ ਕਿ ਅਸੀਂ ਇੰਡੀਆ ਪਾਕਿਸਤਾਨ 'ਚ ਹੀ ਆ ਗਏ ਹਾਂ ਅਤੇ $5 ਘੰਟੇ 'ਤੇ ਰੈਸਟੋਰੈਂਟ ਵਿੱਚ ਕੰਮ ਕਰ ਰਹੇ ਨੇ। ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੈ ਅਤੇ ਇਹਨੂੰ ਰੋਕਣਾ ਚਾਹੀਦਾ ਹੈ। ਸਟੂਡੈਂਟਸ ਦੀ ਲਿਮਿਟ ਜਿਹੜੀ ਆ ਉਹ ਇੰਪੋਰਟੈਂਟ ਨਹੀਂ ਹੈ, ਪਰ ਇਹਨਾਂ ਸਟੂਡੈਂਟਸ ਵੱਲੋਂ ਜਿਹੜੀ ਵਾਇਲੈਂਸ ਕੀਤੀ ਜਾਂਦੀ ਹੈ ਉਹਨਾਂ ਨੂੰ ਤੁਰੰਤ ਵਾਪਸ ਭੇਜਣਾ ਚਾਹੀਦਾ ਹੈ। ਜਿਹੜੀ ਇੱਥੇ ਡਾਕਟਰ ਦੀ ਕਮੀ ਹੈ, ਇੱਥੇ ਕੈਨੇਡੀਅਨ ਐਕਸਪੀਰੀਅੰਸ ਨਾ ਮੰਗੋ ਅਤੇ ਇਹ ਪਾਕਿਸਤਾਨ 'ਚ ਜਾਂ ਇੰਡੀਆ 'ਚ ਜਾਂ ਨੇਪਾਲ 'ਚ ਜਾਂ ਸ੍ਰੀਲੰਕਾ 'ਚ ਕੋਈ ਬਾਡੀਆਂ ਡਿਫਰੈਂਟ ਥੋੜ੍ਹੀਆਂ ਨੇ, ਰੰਗ ਦਾ ਹੀ ਫਰਕ ਹੈ। ਉੱਥੇ ਵੀ ਕੋਈ ਐਡਾ ਤੂਫਾਨ ਨਹੀਂ ਆ ਗਿਆ ਤਾਂ ਕਿ ਲੋਕੀ ਉੱਥੋਂ ਦੌੜਦੇ ਪਏ ਨੇ ਪਾਕਿਸਤਾਨ ਇੰਡੀਆ ਤੋਂ। ਉੱਥੇ ਵੀ ਦੁਨੀਆ ਰਹਿੰਦੀ ਹੀ ਪਈ ਹੈ ਨਾ ਆਲਰੇਡੀ। ਇੱਥੇ ਅਗਰ ਲਿਆ ਰਹੇ ਹੋ ਤੁਸੀਂ ਤੇ ਇੱਥੇ ਤਾਂ ਉਹਨਾਂ ਨੂੰ ਖੱਜਲ ਕਰਦੇ ਪਏ ਹੋ। ਨਾ ਘਰ ਲੱਭਦੇ ਨੇ, ਨਾ ਕਿਰਾਏ ਤੇ ਘਰ ਲੱਭਦੇ ਨੇ। ਇੰਨੇ ਜ਼ਿਆਦਾ ਮਹਿੰਗਾਈ ਹੋ ਗਈ ਹੈ ਕਿ ਇੱਥੇ ਰਹਿਣਾ ਮੁਸ਼ਕਿਲ ਹੋ ਗਿਆ। ਜਿਹੜੇ ਅਸੀਂ ਰੈਗੂਲਰ ਲੋਕ ਰਹਿ ਰਹੇ ਸਾਂ ਸਾਡੇ ਵਾਸਤੇ ਮੁਸ਼ਕਿਲ ਹੋ ਗਿਆ। ਅਸੀਂ ਤੇ ਇਹੀ ਚੀਕਾਂ ਮਾਰਨੇ ਪਏ ਹਾਂ, ਸਾਡੀ ਕਿਸੇ ਸੁਣਨੀ ਹੀ ਨਹੀਂ। ਇਹਨਾਂ ਨੂੰ ਆਪਣੇ ਆਪ ਨੂੰ ਕਿਧਰੇ ਉਧਰ ਹਲਚਲ ਮਹਿਸੂਸ ਹੋਈ ਹੈ, ਫਿਰ ਇਹਨਾਂ ਨੇ ਰੋਕ ਪਾਉਣ ਦੀ ਕੋਸ਼ਿਸ਼ ਹੁਣ ਕਰਦੇ ਪਏ ਨੇ। ਉਹ ਹੁਣ ਨਹੀਂ ਕੁਝ ਹੋਣਾ। ਉਹ ਜਿੱਥੋਂ ਦਰਿਆ ਸ਼ੁਰੂ ਕਰੀਏ ਨਾ, ਉੱਥੋਂ ਸੂਈ ਦੇ ਡੱਕੇ ਨਾਲ ਵੀ ਦਰਿਆ ਨੂੰ ਰੋਕ ਸਕਦੇ ਹੋ। ਅੱਗੇ ਜਾ ਕੇ ਹਾਥੀ ਵੀ ਡਾਲ ਲਵੋ ਤੇ ਕੁਝ ਨਹੀਂ ਹੁੰਦਾ। ਸਟੂਡੈਂਟ ਵੀਜ਼ਾ ਜਿਹੜੇ ਸਪੈਸ਼ਲੀ ਪੰਜਾਬ ਤੋਂ ਆਉਂਦੇ ਨਾ, ਉਹਨਾਂ ਦਾ ਸਿਰਫ ਇੱਕ ਮੋਟਿਵ ਹੁੰਦਾ ਕੈਨੇਡਾ ਵੜਨਾ ਬਸ। ਜੀ ਜੀ ਜੀ, ਅਸੀਂ ਮੁੜ ਕੇ ਤਾਂ ਜਾਣਾ ਨਹੀਂ। ਬਟ ਇਹਦੇ ਨਾਲ ਇਹ ਹੋਗਾ ਕਿ ਜਿਹੜੇ ਹੁਣ ਨਰਸਿਸ ਦੀ ਇੰਨੀ ਸ਼ਾਰਟੇਜ ਆ ਜਾਂ ਟੀਚਰਸ ਦੀ ਇੰਨੀ ਸ਼ਾਰਟੇਜ ਆ, ਇਹ ਚੀਜ਼ਾਂ ਪੂਰੀਆਂ ਹੋਣਗੀਆਂ। ਵਿਜ਼ਟਰ ਵੀਜ਼ਾ ਵੀ ਦੇ ਰਿਹਾ ਸੀ ਹਰੇਕ ਰਿਸ਼ਤੇਦਾਰ ਨੂੰ ਵੀ। ਉਹਨਾਂ ਵਿਜ਼ਟਰਸ ਨੇ ਆ ਕੇ ਅੱਗੇ ਇੱਥੇ ਮਨੀ ਮੇਕਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਨਾਲ ਸਿਚੁਏਸ਼ਨ ਜਿਹੜੀ ਸੀ ਉਹ ਖਰਾਬ ਹੋ ਗਈ। ਫਿਰ ਉਹਨਾਂ ਨੇ ਹੈਲਥ ਇੰਸ਼ੋਰੈਂਸ LMIA ਖਰੀਦਣੀਆਂ ਸ਼ੁਰੂ ਕਰਤੀਆਂ ਅਤੇ ਜਿਹੜੀ ਮੈਸ ਕ੍ਰੀਏਟ ਕੀਤੀ ਹੈ ਸਰਕਾਰ ਨੇ ਕ੍ਰੀਏਟ ਕੀਤੀ ਹੈ, ਅਤੇ ਇਹਨੂੰ ਇਹਦੇ ਕਈ ਸਾਲ ਲੱਗ ਜਾਣੇ ਨੇ ਇੰਪਰੂਵ ਕਰਦਿਆਂ ਨੂੰ। ਜਿਹੜੇ 12ਵੀਂ ਕਰਕੇ ਹੁਣ ਆ ਰਹੇ ਆ, ਹੁਣ ਹਾਲਾਤ ਦੇਖੇ ਹੈ, ਤੰਬੂ ਲਾ ਕੇ ਵੀ ਟੋਰਾਂਟੋ 'ਚ ਬੈਠੇ ਹੈ। ਘਰਾਂ ਦੀ ਪ੍ਰੋਬਲਮ ਉਹਨਾਂ ਨੂੰ ਬਹੁਤ ਹੈਗੀ ਹੈ ਅਤੇ ਉਹ ਬੱਚੇ ਇਹਨਾਂ ਮੇਰਾ ਖਿਆਲ ਹੈ ਸਾਲ 2 ਸਾਲ 1.5 ਸਾਲ ਵੀ ਨਹੀਂ ਪੜ੍ਹਦੇ ਹੈਗੇ, ਫਿਰ ਕੰਮ ਨੂੰ ਲੱਗ ਜਾਂਦੇ ਹੈ। They're linking the number of international students to the housing issue. ਆਸ ਤੇ ਉਮੀਦ ਵੀ ਉਹ PR ਬਣਨਗੇ, and the numbers means that ਇਹ ਤਾਂ ਹੋ ਹੀ ਨਹੀਂ ਸਕਦਾ। ਰਾਜ ਜੀ, ਵੈਰੀ ਗੁੱਡ ਮਾਰਨਿੰਗ ਸਰ, ਵੈਲਕਮ। ਮੌਸਮ ਦੀ ਇਸ ਠੰਡ ਦਾ ਸਾਡੇ ਇਮੀਗ੍ਰੇਸ਼ਨ ਸਿਸਟਮ ਦੇ ਉੱਤੇ ਕੀ ਅਸਰ ਪੈ ਰਿਹਾ? Well, ਠੰਡ I guess metaphysically, metaphorically ਠੰਡ ਆ ਰਿਹਾ for temporary residents, ਖਾਸ ਕਰਕੇ international students। ਇਹ ਮਿਨਿਸਟਰ ਮਾਰਕ ਮਿਲਰ ਹੁਣੇ ਸਾਡੇ ਨਵੇਂ ਮੰਤਰੀ ਸਾਹਿਬ ਹੈਗੇ ਆ ਅਤੇ ਉਹ ਕੁਛ ਮਹੀਨੇ ਪਹਿਲਾਂ ਉਹਨਾਂ ਨੂੰ ਗੱਦੀ ਮਿਲ ਗਈ ਸੀਗੀ ਅਤੇ ਹੁਣ ਕੁਛ ਹਫ਼ਤੇ ਕੁਛ ਮਹੀਨੇ ਵਾਸਤੇ ਉਹ ਕਹਿ ਰਹੇ ਆ ਵੀ ਇੰਟਰਨੈਸ਼ਨਲ ਸਟੂਡੈਂਟਸ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਉੱਤੇ ਉਹ ਗੱਲ ਕਰ ਰਹੇ ਆ ਵੀ ਉਹਨਾਂ ਦੇ ਨੰਬਰਸ ਜਾਂ ਵੋਲੀਊਮ ਘਟਾਉਣ ਵਾਸਤੇ। ਆਈ ਥਿੰਕ ਮੋਸਟ ਰੀਸੈਂਟਲੀ ਜਿਹੜਾ ਆਪਾਂ ਹੁਣ ਸੁਣ ਰਹੇ ਆ ਉਹ ਕਹਿ ਰਹੇ ਵੀ ਵੋਲੀਊਮ ਇਜ਼ ਵੈਰੀ ਡਿਸਕਨਸਰਟਿੰਗ। ਦਿਸ ਇਜ਼ ਅ ਮਲਟੀ ਫੈਕਟੋਰੀਅਲ ਪ੍ਰੋਬਲਮ ਨਾਗਰ ਸਾਹਿਬ, ਕਿਉਂਕਿ ਇੱਕ ਤਾਂ ਜਿਹੜਾ DLI ਇਹ ਸਿਸਟਮ ਕੁਛ ਪ੍ਰੋਵਿੰਸ਼ੀਅਲ ਜੁਰਿਸਡਿਕਸ਼ਨ ਦੇ 'ਚ ਆਉਂਦਾ, ਕੁਛ ਸਾਡੇ ਫੈਡਰਲ ਜੁਰਿਸਡਿਕਸ਼ਨ ਦੇ 'ਚ ਆਉਂਦਾ। ਜਿਹੜੇ ਪ੍ਰੋਵਿੰਸਿਸ ਹੈਗੇ ਆ they have jurisdiction or power or control over the DLI, ਜਿਹੜਾ ਆਪਾਂ designated learning institution ਕਹਿ ਰਹੇ ਆ ਜੀ। ਸਾਨੂੰ ਇਹ ਵੀ ਪਤਾ ਵੀ ਇੰਟਰਨੈਸ਼ਨਲ ਸਟੂਡੈਂਟਸ $20 billion ਕੰਟਰੀਬਿਊਟ ਕਰ ਰਿਹਾ। ਸਾਨੂੰ ਇਹ ਵੀ ਪਤਾ ਵੀ ਇੰਟਰਨੈਸ਼ਨਲ ਸਟੂਡੈਂਟਸ ਡਿਸਪ੍ਰੋਪੋਰਸ਼ਨੇਟ ਫੰਡਿੰਗ ਕਰ ਰਿਹਾ ਫॉर ਪੋਸਟ ਸੈਕੰਡਰੀ ਇੰਸਟੀਟਿਊਸ਼ਨ। ਅਸੀਂ ਸੁਣ ਰਹੇ ਵੀ ਕੁਈਨਜ਼ ਯੂਨੀਵਰਸਿਟੀ ਕੁਛ 50 million ਸ਼ੋਰਟਫਾਲ ਉਹਨਾਂ ਦੀ ਬਜਟ ਵਿੱਚ ਆ, ਉਹ ਵੀ ਆਪਦੇ ਪ੍ਰੋਗਰਾਮ ਘਟਾ ਰਹੇ ਆ। ਐਂਡ ਅਗੇਨ because of that decrease in international students. So ਉਹ ਕਹਿ ਰਹੇ ਨਾ ਫੈਡਰਲ ਗਵਰਨਮੈਂਟ ਕੋਲੇ ਪਾਵਰ ਹੈਗੇ, ਉਹ ਵੋਲਿਊਮ ਘਟਾ ਸਕਦੇ ਆ। Now we don't know exactly ਉਹ ਕਿਵੇਂ ਕਰਨਗੇ। They're linking the number of international students to the housing issue. ਰਾਜ ਜੀ, ਜਿਹੜਾ ਹਾਊਸਿੰਗ ਕ੍ਰਾਈਸਿਸ ਆ ਉਹ ਬਹੁਤਾ ਜ਼ਿਆਦਾ ਵੈਨਕੂਵਰ ਤੇ ਟੋਰਾਂਟੋ ਦੇ ਵਿੱਚ ਹੈ ਤਾਂ ਬਹੁਤੇ ਦੂਸਰੇ ਸ਼ਹਿਰਾਂ 'ਚ ਵੀ ਹੈ, ਪਰ ਜਦੋਂ ਨੰਬਰ ਕੈਪ ਹੋ ਜਾਊਗਾ ਤੇ ਜਿਹੜੇ ਸਾਡੇ ਅਲਬਰਟਾ ਦੇ ਵਿੱਚ ਜਾਂ ਦੂਸਰੇ ਪ੍ਰੋਵਿੰਸਿਸ ਵਿੱਚ ਆਉਣ ਵਾਲੇ ਸਟੂਡੈਂਟਸ ਉੱਤੇ ਵੀ ਅਸਰ ਪਊਗਾ ਇਹਦਾ, ਨੰਬਰ ਆਫ ਸਟੂਡੈਂਟਸ ਤੇ? It's difficult to say ਕਿਉਂਕਿ again ਜਦੋਂ ਆਪਾਂ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰ ਰਹੇ ਹਾਂ, let's put things into perspective. ਅਲਬਰਟਾ ਦੇ ਸ਼ਾਇਦ 50,000 55,000 ਇੰਟਰਨੈਸ਼ਨਲ ਸਟੂਡੈਂਟ ਸ਼ਾਇਦ ਹੋਣਗੇ। that number is triple, quadruple ਉੱਥੇ BC ਦੇ ਵਿੱਚ, ਤੇ ਇਹ 10 ਗੁਣਾ ਜ਼ਿਆਦਾ ਜਾਂ 15 ਗੁਣਾ ਜ਼ਿਆਦਾ ਜਾਂ 20 ਗੁਣਾ ਜ਼ਿਆਦਾ in Ontario. So numbers are ਇਸ ਕਰਕੇ ਜਦੋਂ ਮਿਨਿਸਟਰਸ ਇਹ ਗੱਲ ਕਰ ਰਹੇ ਆ ਵੀ ਵੋਲੀਅਮ ਘਟਾਉਣਾ ਚਾਹੀਦਾ, ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ ਵੀ ਸ਼ਾਇਦ Ontario ਤੇ ਖਾਸ ਕਰਕੇ GTA, Greater Toronto area
ਜਾਂ ਲੋਅਰ ਮੇਨਲੈਂਡ ਵਿੱਚ ਉਹਨਾਂ ਨੂੰ ਘਟਾਉਣੀ ਚਾਹੀਦੀ, ਕਿਉਂਕਿ ਉੱਥੇ ਸਟੂਡੈਂਟਸ ਵੀ ਜ਼ਿਆਦੇ ਆ ਜਾਂ ਟੈਂਪਰੇਰੀ ਰੈਜ਼ੀਡੈਂਟਸ ਵੀ ਜ਼ਿਆਦੇ ਆ ਤੇ ਉੱਥੇ ਹਾਊਸਿੰਗ ਪ੍ਰਾਈਸਿਸ ਵੀ ਜ਼ਿਆਦੇ ਆ। ਉਹਨਾਂ ਨੂੰ ਥੋੜਾ ਜਿਹਾ, ਦਿਸ ਇਜ਼ ਨਾਟ ਅ ਸਿੰਪਲਿਸਟਿਕ ਐਨਾਲਿਸਿਸ ਵੀ ਆਪਾਂ ਆ ਕਰਾਂਗੇ ਜਾਂ ਜਿਵੇਂ ਆਪਾਂ ਇਮੀਗ੍ਰੇਸ਼ਨ, ਜੇ ਤੁਸੀਂ ਸੋਚੋਗੇ ਇਮੀਗ੍ਰੇਸ਼ਨ ਜਿਵੇਂ ਨਾ ਰੇਲ ਗੱਡੀ ਵਾਂਗੂ ਹੈਗੀ ਹੈ ਜਾਂ ਕੋਈ ਵੱਡਾ ਜਹਾਜ਼ ਵਾਂਗੂ ਹੈਗਾ ਜਾਂ ਕੋਈ ਸੈਮੀ ਟਰੱਕ ਵਾਂਗੂ ਹੈਗਾ ਵੀ ਤੁਸੀਂ ਬ੍ਰੇਕ ਦੱਬੋਗੇ ਤੇ ਉਦੋਂ ਹੀ ਉਹ ਰੁਕੂਗੀ। that's not possible. ਤੁਸੀਂ ਬ੍ਰੇਕ ਦੱਬੋਗੇ ਤੇ ਸੈਮੀ ਟਰੱਕ ਕੁਛ could go hundreds of feet. ਜੇ ਤੁਸੀਂ ਬ੍ਰੇਕ ਜਾਂ ਜੋ ਵੀ ਤੁਸੀਂ ਕਰੋਗੇ ਫਿਰ ਰੇਲ ਗੱਡੀ, it's going to go hundreds of meters perhaps. So again, ਜੇ ਥੋੜਾ ਜਿਹਾ ਬ੍ਰੇਕ ਦਬਾਉਣਗੇ, ਇਹ ਤਾਂ ਨਹੀਂ ਵੀ ਕੱਲ ਨੂੰ ਜਾਂ ਅਗਲੇ ਮਹੀਨੇ ਜਾਂ 6 ਮਹੀਨੇ ਦਾ ਜਾਂ ਸ਼ਾਇਦ ਸਾਲ ਦੇ ਵਿੱਚ ਵੀ ਆਪ ਨੂੰ ਕੋਈ ਇਮੀਡੀਏਟ ਰਿਲੀਫ ਤਾਂ ਨਹੀਂ ਮਿਲੂਗਾ ਹਾਊਸਿੰਗ ਪ੍ਰਾਈਸਿਸ ਕਰਕੇ। ਇਹ ਗੱਲ ਤਾਂ ਬੜੀ ਦੇਰ ਦੀ ਚੱਲ ਰਹੀ ਸੀ ਰਾਜੀ ਵੀ ਸਾਨੂੰ ਨੰਬਰ ਆਫ ਇਮੀਗ੍ਰੈਂਟਸ ਦੇ ਉੱਤੇ ਕੈਪ ਕਰਨਾ ਚਾਹੀਦਾ, ਪਰ ਇਹ ਹੁਣੇ ਹੀ ਕਿਉਂ ਡਿਸਾਈਡ ਕੀਤਾ ਤੇ ਵਾਈ ਓਨਲੀ ਔਨ ਇੰਟਰਨੈਸ਼ਨਲ ਸਟੂਡੈਂਟਸ? Well, partly ਕਿਉਂਕਿ ਇੰਟਰਨੈਸ਼ਨਲ ਸਟੂਡੈਂਟਸ ਇਹ ਸੌਖਾ to beat up on international students, ਕਿਉਂਕਿ ਇੱਕ ਤਾਂ ਉਹ ਵੋਟ ਨਹੀਂ ਪਾਉਂਦੇ, ਇੱਕ ਤਾਂ ਉਹ ਪਰਾਏ ਅਜਨਬੀ ਹੈਗੇ, ਅਜਨਬੀ ਦੇਸ਼ ਵਿੱਚ ਹੈਗੇ, it's easy to pick on international students. Now again, ਸਾਨੂੰ ਸੋਚਣਾ ਚਾਹੀਦਾ ਵੀ ਇੱਕ ਪਾਸੇ ਆਪਣੇ ਪਰਮਨੈਂਟ ਰੈਜ਼ੀਡੈਂਟਸ ਹੈਗੇ ਆ ਜਿਹੜੇ ਇੱਥੇ ਆਉਂਦੇ ਆ ਪਰਮਨੈਂਟ ਰੈਜ਼ੀਡੈਂਟ ਦੇ ਤੌਰ ਤੇ, ਉਹ ਨੰਬਰਸ ਉਹ ਮੋਰ ਲੈਸ ਸਟੇਬਲਾਈਜ਼ ਹੈਗੇ। ਲੋਕੀ ਇੰਨਾ ਜ਼ਿਆਦਾ ਨਹੀਂ ਗੱਲ ਕਰ ਰਹੇ ਅਬਾਊਟ ਦੋਜ਼ ਨੰਬਰਸ। ਲੋਕੀ ਇਹ ਸੋਚ ਰਹੇ ਵੀ ਹੁਣ ਵੀ 2 million, 2.5 million, ਸ਼ਾਇਦ 3 million ਆ ਸਾਲ ਇਹ ਟੈਂਪਰੇਰੀ ਰੈਜ਼ੀਡੈਂਸ ਨੰਬਰ ਕਿਵੇਂ ਆ ਗਏ, ਕਿਵੇਂ ਵੱਧ ਗਏ to this degree? Now it's a little bit disingenuous, ਵੀ ਬੜਾ ਅਜੀਬ ਆ ਵੀ ਮਿਨਿਸਟਰ ਕਹਿ ਰਿਹਾ ਵੀ this number has gone out of control. The Liberal government has been in power since 2015 ਤੋਂ ਹੁਣ ਤੱਕ ਇਹ ਸਾਰਾ ਕੁਝ ਲਿਬਰਲ ਸਰਕਾਰ ਦੇ ਥੱਲੇ ਆ। ਉਹਨਾਂ ਨੇ ਇਹ ਫੈਸਲੇ ਕੀਤੇ, ਉਹਨਾਂ ਨੇ ਇਹ ਡਿਸੀਜਨਸ ਕੀਤੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਮੀਗ੍ਰੇਸ਼ਨ ਇਜ਼ ਵਨ ਆਫ ਦ ਮੋਸਟ ਸਟੱਡੀਡ ਡਿਪਾਰਟਮੈਂਟਸ। ਜੋ ਤੁਸੀਂ ਹੁਣ ਵੀ ਜਾ ਸਕਦੇ ਹੋ, ਵੈਬਸਾਈਟ ਉੱਤੇ ਜਾ ਸਕਦੇ ਹੋ ਤੇ ਤੁਸੀਂ ਸਟੈਟਿਸਟਿਕਸ ਦੇਖ ਸਕਦੇ ਹੋ ਵੀ ਕਿੰਨੇ ਬੰਦੇ ਆਏ ਸੀਗੇ ਇਕਨੋਮਿਕ ਸਟਰੀਮ ਦੇ ਉੱਤੇ, ਕਿੰਨੇ ਬੰਦੇ ਆਏ ਸੀਗੇ ਨਾਨ ਇਕਨੋਮਿਕ ਸਟਰੀਮ ਦੇ ਉੱਤੇ, ਕਿੰਨੇ ਬੰਦੇ ਆਏ ਸੀਗੇ ਰੈਫਿਊਜੀ ਕਲੇਮ ਕਰਕੇ ਇਨਸਾਈਡ ਐਂਡ ਆਊਟਸਾਈਡ ਫॉर ਐਗਜ਼ਾਮਪਲ। ਸੋ ਬੜੀ ਅਜੀਬ ਜੀ ਗੱਲ ਆ ਜਦੋਂ ਉਹ ਕਹਿ ਰਹੇ ਜਿਵੇਂ ਇਹ ਕੋਈ ਹੈਰਤ ਦੀ ਗੱਲ ਆ ਜਾਂ ਉਹ ਹੈਰਾਨ ਹੈਗੇ ਆ ਵੀ ਟੈਂਪਰੇਰੀ ਰੈਜ਼ੀਡੈਂਟਸ ਇੰਨੇ ਵੱਧ ਚੁੱਕਿਆ। ਇਹ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਤੇ ਇਹ ਤਾਂ ਨਹੀਂ ਵੀ ਇਹ ਅਚਾਨਕ ਅੱਜ ਆਪ ਨੂੰ ਪਤਾ ਲੱਗ ਗਿਆ ਵੀ ਆਪਾਂ ਇਹ ਗੱਲ ਇਹ ਰਾਜ਼ ਖੁੱਲ ਗਈ ਵੀ 2.5 ਮਿਲੀਅਨ ਟੈਂਪਰੇਰੀ ਰੈਜ਼ੀਡੈਂਟਸ ਹੈਗੇ। ਇਹ ਤਾਂ ਟ੍ਰੈਂਡ ਆਪਾਂ ਦੇਖ ਰਹੇ ਸੀਗੇ ਪਿਛਲੇ 3, 4, 5 ਸਾਲ ਵਾਸਤੇ। ਐਂਡ ਅਗੇਨ ਹੁਣ ਇਹਦਾ ਨਤੀਜਾ, ਇਹਨਾਂ ਦੀ ਆਊਟਕਮ ਕੀ ਹੋਊਗੀ, ਇਟਸ ਗੋਇੰ ਟੂ ਬੀ ਵੈਰੀ ਇੰਟਰਸਟਿੰਗ, ਕਿਉਂਕਿ ਬਹੁਤ ਸਾਰੇ designated learning institutions ਤੇ post secondary institutions rely on international students. ਕੁਝ ਲੋਕ ਕਹਿ ਰਹੇ there's an organization called Apply Board that helps international students ਇੱਥੇ apply ਕਰਨ ਵਾਸਤੇ, not an agent. ਉਹਨਾਂ ਨੂੰ I don't think ਕੋਈ ਖਾਸ ਕਮਿਸ਼ਨ ਨਹੀਂ ਮਿਲਦੀ, ਪਰ ਉਹ ਕਹਿ ਰਿਹਾ 40% drop in applications from India or Indian applicants. ਹਾਂਜੀ। ਸੋ ਦੂਜੇ ਪਾਸੇ ਕਈ ਯੂਨੀਵਰਸਿਟੀਜ਼ ਨੇ, ਜਿਵੇਂ ਤੁਸੀਂ ਕੁਈਨਜ਼ ਯੂਨੀਵਰਸਿਟੀ ਦੀ ਐਗਜ਼ਾਮਪਲ ਦਿੱਤੀ ਆ, ਬਹੁਤ ਸਾਰੀਆਂ ਯੂਨੀਵਰਸਿਟੀਜ਼ ਇਹ ਕਹਿ ਰਹੀਆਂ ਸਰਕਾਰ ਨੂੰ ਕਿ ਇੰਟਰਨੈਸ਼ਨਲ ਸਟੂਡੈਂਟਸ ਬੰਦ ਨਹੀਂ ਹੋਣੇ ਚਾਹੀਦੇ ਕਿਉਂਕਿ ਸਰਕਾਰ ਨੇ ਐਡਵਾਂਸਡ ਐਜੂਕੇਸ਼ਨ ਦੀ ਫੰਡਿੰਗ ਕਾਫੀ ਘਟਾ ਦਿੱਤੀ ਆ ਤੇ ਉਹ ਡਿਪੈਂਡ ਕਰਦੇ ਸੀ ਨਾ ਸਟੂਡੈਂਟਸ ਤੋਂ ਮਿਲਣ ਵਾਲੀ ਇਨਕਮ ਦੇ ਉੱਤੇ। ਸੋ ਉਹਨੂੰ ਵੀ ਸਰਕਾਰ ਧਿਆਨ ਵਿੱਚ ਰੱਖ ਸਕਦੀ ਆ ਜੇ ਯੂਨੀਵਰਸਿਟੀਜ਼ ਜ਼ਿਆਦਾ ਪ੍ਰੈਸ ਕਰਦੀਆਂ ਨੇ। I think there's a way forward. Again, it's not going to be black and white. I don't think Mark Miller ਸਾਹਿਬ ਨੂੰ ਇਹ ਕਹਿਣਾ ਚਾਹੀਦਾ ਵੀ ਆਪਾਂ ਵੋਲਿਊਮ ਘਟਾਵਾਂਗੇ, let's say across the board. ਮੇਰੇ ਖਿਆਲ ਦੇ ਵਿੱਚ there should be a distinction between ਜੋ ਵੀ ਸਟੂਡੈਂਟਸ ਇੱਥੇ ਆ ਰਹੇ ਆ ਤੇ ਉਹ ਯੂਨੀਵਰਸਿਟੀ ਆਫ ਕੈਲਗਰੀ ਜਾ ਰਹੇ ਆ ਜਾਂ ਯੂਨੀਵਰਸਿਟੀ ਮੌਂਟਰੀਅਲ ਯੂਨੀਵਰਸਿਟੀ ਜਾ ਰਹੇ ਆ ਜਾਂ ਯੂਨੀਵਰਸਿਟੀ ਅਲਬਰਟਾ ਜਾ ਰਹੇ ਆ ਜਾਂ ਕੁਈਨਜ਼ ਯੂਨੀਵਰਸਿਟੀ ਜਾ ਰਹੇ ਆ। ਐਂਡ ਦੂਸਰੇ ਜਿਹੜੇ ਆ ਡੀਐਲਆਈਜ਼ ਹੈਗੇ, ਕੁਝ ਡੀਐਲਆਈਜ਼ ਆਪਾਂ ਸੁਣ ਰਹੇ ਆ ਵੀ ਉਹ ਸਟ੍ਰਿਪ ਮਾਲ ਦੇ ਵਿੱਚ ਉਹਨਾਂ ਦੀ ਬ੍ਰਾਂਚ ਆਫਿਸਿਸ ਹੈਗੇ ਆ, ਕੁਝ ਡੀਐਲਆਈਜ਼ ਆਪਾਂ ਸੁਣ ਰਹੇ ਆ ਵੀ ਉਹ ਕਲਾਸਿਸ ਕਰ ਰਹੇ ਆ ਥੀਏਟਰਸ ਦੇ ਵਿੱਚ ਜਾਂ ਜਿਹੜੇ ਥੀਏਟਰ ਸਿਨੇਮਾ ਜਿਹੜੇ ਬੰਦ ਹੋ ਚੁੱਕੇ ਜਾਂ ਪੁਰਾਣੇ ਥੀਏਟਰਸ ਵਿੱਚ ਕਰ ਰਹੇ ਆ। ਸੋ ਆਈ ਥਿੰਕ there should be a distinction between ਜਿਹੜੇ ਅਸਲ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਹੈਗੇ, ਅਸਲ ਦੇ ਵਿੱਚ ਹਾਈ ਕੁਆਲਿਟੀ ਵਿਦਿਆਰਥੀ ਹੈਗੇ ਆ ਤੇ ਉਹਨਾਂ ਨੂੰ ਜਿਹੜਾ ਸਿਰਫ ਇੱਥੇ ਆਉਣਾ ਚਾਹੁੰਦੇ, ਲੈਟਸ ਸੇ ਉਹਨਾਂ ਕੋਲੇ ਮਾਰਜਨਲ ਆਈਲੈਟਸ ਹੈਗਾ, ਮਾਰਜਨਲ ਸਟੂਡੈਂਟਸ ਹੈਗੇ ਆ, ਮਾਰਜਨਲ ਗ੍ਰੇਡਸ ਹੈਗੇ ਆ। There should be a distinction between these two standards of students.
ਉਹ ਪਹਿਲਾ ਸਟੈਂਡਰਡ ਜਿਹੜਾ ਹੈਗਾ ਜਿਹੜੇ ਯੂਨੀਵਰਸਿਟੀ ਤੱਕ ਜਾ ਰਹੇ ਆ ਜਾਂ ਮਾਸਟਰਸ ਡਿਗਰੀ ਇੱਥੇ ਕਰ ਰਹੇ ਆ ਜਿਹੜੇ ਸ਼ਾਇਦ ਜ਼ਿਆਦਾ ਮੈਚੁਰ ਹੈਗੇ ਆ ਜਿਹੜਾ we can see they're qualified and their quality ਉਹਨਾਂ ਦੇ ਨੰਬਰਸ ਘਟਾਉਣਾ ਨਹੀਂ ਚਾਹੀਦੇ ਸ਼ਾਇਦ ਉਹਨਾਂ ਦੇ ਨੰਬਰਸ ਵਧਾਉਣਾ ਚਾਹੀਦਾ ਬਟ ਫॉर ਸ਼ੋਰ ਹੁਣ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਜਿੱਥੇ ਇੱਥੇ ਆਉਂਦੇ ਆ ਤੇ ਜਨਰਲ ਬਿਜ਼ਨਸ ਐਡਮਿਨਿਸਟ੍ਰੇਸ਼ਨ ਡਿਪਲੋਮਾ ਕਰ ਰਹੇ 1 ਸਾਲ ਦਾ ਜਾਂ 2 ਸਾਲ ਦਾ ਆਈ ਥਿੰਕ ਉਹਨਾਂ ਨੂੰ ਫਿਕਰ ਕਰਨਾ ਚਾਹੀਦਾ ਐਂਡ ਅਗੇਨ ਮਾਰਕ ਮਿਲਰ ਅਗੇਨ ਸ਼ਾਇਦ ਉਹ ਇਹ ਤਫਸੀਲ ਜਾਂ ਵਿਸਤਾਰ ਦੇ ਨਾਲ ਇਹ ਗੱਲ ਨਹੀਂ ਕਹਿ ਰਹੇ you can't lump all international students the same and ਤੁਸੀਂ ਇਹ ਵੀ ਨਹੀਂ you should not compare or you should not treat applicants ਜਿਹੜੇ Regina the cha Saskatoon the cha ਜਿਹੜੇ Fort McMurray the cha ਜਾਂ Medicine Hat the cha ਉਹਨਾਂ ਨੂੰ you should not compare them or put them in the same category ਜਿਹੜੇ ਲੋਕੀ Greater Toronto area the cha ਜਿਹੜੇ Brampton ਜਾਣਾ ਚਾਹੁੰਦੇ ਮੈਨੂੰ ਨਹੀਂ ਪਤਾ ਵੀ Brampton Indian students ਵਾਸਤੇ ਮੱਕਾ ਕਿਵੇਂ ਬਣ ਗਿਆ ਪਰ Brampton ਵਾਲੇ ਜਿਹੜੇ ਆ ਜਾਂ ਜਿਹੜੇ ਵੀ ਉੱਥੇ ਹੁਣ Surrey ਜਾ ਰਹੇ again there has to be a distinction because they're not the same ਕਿਉਂਕਿ a student in Saskatchewan ਉਹ housing ਦੇ ਉੱਤੇ ਕੋਈ impact ਨਹੀਂ ਕਰ ਰਿਹਾ ਓਵਰਆਲ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਕਿਵੇਂ ਹੁਣ ਚੱਲ ਰਹੀਆਂ ਨੇ ਸਪਾਊਸਲ ਕੈਟਾਗਰੀ ਸੀ ਪੇਰੈਂਟਸ ਗ੍ਰੈਂਡ ਪੇਰੈਂਟਸ ਦੀ ਕੈਟਾਗਰੀ ਸੀ ਤੇ ਬੈਕਲੌਗ ਬਹੁਤ ਜ਼ਿਆਦਾ ਹੋਇਆ ਸੀ ਉਹਨੂੰ ਕੋਈ ਉੱਥੇ ਕੋਈ ਰਿਲੀਫ ਮਿਲਦਾ ਨਜ਼ਰ ਆ ਰਿਹਾ ਜੀ ਰਹਿਤ it's different it's interesting ਨਾਗਰ ਸਾਹਿਬ ਕਿਉਂਕਿ ਇੱਥੇ ਇੱਕ ਪਾਸੇ ਦੇ ਉੱਤੇ ਜੇ ਥੋੜੀ ਜਿਹੀ ਨਿਗਰਾਨੀ ਜਾਂ ਰਿਸੋਰਸਸ ਪਾਉਂਦੇ ਆ ਫਿਰ ਉੱਥੇ ਰਹਿਤ ਮਿਲ ਜਾਂਦੀ ਆ ਪਰ ਫਿਰ ਬਾਕੀ ਦੇ ਜਿਹੜੇ ਕੈਟਾਗਰੀਜ਼ ਹੈਗੇ ਉਹ ਵਿਚਾਰੇ ਠੰਡ ਦੇ ਜਿਵੇਂ ਅਸੀਂ ਠੰਡ ਦੇ ਵਿੱਚ ਹੈਗੇ they're out in the cold right so it's difficult ਇਹ ਤਾਂ ਚੱਲਦਾ ਹੀ ਰਹਿੰਦਾ ਹੁਣ 20 ਸਾਲ ਤਾਂ ਮੈਨੂੰ ਵੀ ਥੋੜਾ ਜਿਹਾ ਹੈਰਤ ਹੈਗੀ ਵੀ ਮੈਂ ਕਹਿ ਰਿਹਾ 20 ਸਾਲ ਹੋ ਗਏ ਮੈਨੂੰ ਇਸ ਫੀਲਡ ਵਿੱਚ ਤੇ ਇਹ ਚੀਜ਼ਾਂ ਆਉਂਦੇ ਜਾਂਦੇ ਆ ਲੋਕੀ ਪੇਰੈਂਟਸ ਗ੍ਰੈਂਡ ਪੇਰੈਂਟਸ ਕਲਾਸ ਵਿੱਚ ਹਮੇਸ਼ਾ ਕੋਈ ਨਾ ਕੋਈ ਕ੍ਰਿਟਿਸਿਜ਼ਮ ਹੁੰਦਾ ਤੇ ਕ੍ਰਿਟਿਸਿਜ਼ਮ ਹੋਣਾ ਚਾਹੀਦਾ ਕਿਉਂਕਿ ਲੋਕੀ ਆਫ ਕੋਰਸ ਚਾਹੁੰਦੇ ਆ ਵੀ ਆਪਦੇ ਪੇਰੈਂਟਸ ਜਾਂ ਮਾਪੇ ਇੱਥੇ ਆ ਜਾਣ ਉਹਨਾਂ ਨਾਲ ਰਹਿਣ ਵਾਸਤੇ ਬਟ there's always criticisms there's good there's positive signs there's negative signs I think the system is overburdened in 2024 there will be additional challenges part of the challenges Nagar Sahib is that sada jada minister ਹੈਗਾ ਉਹਦੇ ਚ ਜ਼ਿਆਦਾ ਬਦਲੀ ਆ ਜ਼ਿਆਦਾ ਤਬਦੀਲੀ ਆ at the very top it's like a revolving door ਹੁਣ ਪਿਛਲੇ ਪਤਾ ਨਹੀਂ 2015 ਹੀ ਲੈ 7-8-9 ਮਿਨਿਸਟਰਸ ਹੈਗੇ ਤੇ ਇਹ ਬਹੁਤ ਵੱਡਾ ਡਿਪਾਰਟਮੈਂਟ ਹੈ ਤੇ ਬਹੁਤ ਟਾਈਮ ਲੱਗਦਾ ਇਹਨੂੰ ਮਾਸਟਰੀ ਕਰਨ ਵਾਸਤੇ ਇਖਤਲਾ ਖਬਰ ਆਈ ਆ ਵੀ 2 ਸਾਲ ਪਹਿਲਾਂ ਫੈਡਰਲ ਪਬਲਿਕ ਸਰਵੈਂਟਸ ਮਿਨਿਸਟਰ ਟਾਪ ਲੈਵਲ ਮਿਨਿਸਟਰੀਜ਼ ਨੂੰ ਕਹਿ ਰਹੇ ਆ ਵੀ ਇੰਨੇ ਤੁਸੀਂ ਜੇ ਲੈ ਕੇ ਆ ਰਹੇ ਹੋ ਇਮੀਗ੍ਰੈਂਟਸ ਇਹਦੇ ਉੱਤੇ ਹਾਊਸਿੰਗ ਪ੍ਰਾਈਸਿਸ ਤੇ ਹਾਊਸਿੰਗ ਅਫੋਰਡੇਬਿਲਿਟੀ ਤੇ ਅਵੇਲੇਬਿਲਿਟੀ ਦੇ ਉੱਤੇ ਬਹੁਤ ਇੰਪੈਕਟ ਪਊਗਾ ਜਿਵੇਂ ਉਹ ਐਕਟਿੰਗ ਕਰ ਰਹੇ ਆ ਵੀ ਉਹ ਹੈਰਾਨ ਆ ਵੀ ਇਹ ਕਿਵੇਂ ਹੋ ਗਿਆ ਇਹ ਨੰਬਰਸ ਕਿਵੇਂ ਹੋਏ ਆ ਤੇ ਹੁਣ ਅਸ ਨੂੰ ਕੁਝ ਕਰਨਾ ਚਾਹੀਦਾ ਐਂਡ ਆਫ ਕੋਰਸ you're to use an English kahavat you're fixing the barn doors after the horses have been let out ਵੀ ਜੇ ਤੁਸੀਂ ਪਹਿਲਾਂ ਹੀ ਕੋਈ ਮੁਰੰਮਤ ਜਾਂ ਪਹਿਲਾਂ ਹੀ ਤੁਸੀਂ ਕੋਈ ਠੀਕ ਰੱਖੋ ਉਹ ਦਰਵਾਜ਼ੇ ਨੂੰ ਫਿਰ ਬਾਅਦ ਵਿੱਚ ਇਹ ਪਛਤਾਉਣ ਦੀ ਲੋੜ ਨਹੀਂ ਹੋਗੀ I think the biggest story for 2024 ਜਿਹੜਾ ਮੈਂ ਕੁਝ ਟਾਈਮ ਵਾਸਤੇ ਹੁਣ ਕਹਿ ਰਿਹਾ is that ਇੰਨੇ ਲੋਕ ਇੱਥੇ ਆਏ ਆ ਤੇ ਉਹਨਾਂ ਨੂੰ ਉਹ ਸਾਰੇ ਨੂੰ ਆਸ ਤੇ ਉਮੀਦ ਆ ਵੀ ਉਹ PR ਬਣਨਗੇ and the numbers means that it ho hi nahi sakda je 2.5 million ਜਾਂ 3 million temporary residents ਹੋਣਗੇ well over 1 million international students ਇੱਥੇ ਹੈਗੇ ਸਾਡਾ economic class ਸਿਰਫ 2 ਲੱਖ 2.5 ਲੱਖ economic class immigrants ਲੈਂਦੇ ਆ provincial nominee programs ਬਹੁਤ comparatively ਬਹੁਤ ਛੋਟੇ ਆ for example Alberta ਸਿਰਫ 8,000 9,000 applicants ਲੈਂਦਾ ਇਹਦਾ ਮਤਲਬ ਹੈ that ਲੋਕੀ ਇੱਥੇ ਬਹੁਤ ਸਾਰੇ ਲੋਕ ਇੱਥੇ ਹੈਗੇ ਆ ਤੇ ਉਹਨਾਂ ਨੂੰ ਕੋਈ ਰਾਹ ਨਹੀਂ ਮਿਲੂਗਾ for economic class process and that is going to be the biggest issue because remember unhappiness ਦਾ ਮਤਲਬ ਕੀ ਹੈ unhappiness ਦਾ ਮਤਲਬ ਹੈ ਵੀ ਤੁਸੀਂ ਕੀ ਸੋਚਿਆ ਸੀਗਾ ਜਦ ਤੁਹਾਡਾ ਕੀ ਉਮੀਦ ਸੀ ਫਿਊਚਰ ਵਾਸਤੇ ਤੇ ਤੁਹਾਡੀ ਕੀ ਹਕੀਕਤ ਹੈ and that ਫਾਸਲਾ is unhappiness and I think we're going to see a lot of unhappiness for temporary residents in Canada for 2024.
ਤੁਹਾਡੇ ਧਿਆਨ ਵਿੱਚ ਇਹ ਕੋਈ ਸੂਚਨਾ ਹੈ ਕਿ ਓਨਟਾਰੀਓ ਦੀ ਗਵਰਨਮੈਂਟ ਕੈਨੇਡੀਅਨ ਐਕਸਪੀਰੀਅੰਸ ਨੂੰ ਖਤਮ ਕਰਨ ਦੇ ਉੱਤੇ ਵਿਚਾਰ ਕਰ ਰਹੀ ਹੈ? It's a good thing, it's a positive thing, but the reality is that ਹੁਣ Toronto ਦੇ ਵਿੱਚ 25% of people living in Toronto ਉਹਨਾਂ ਦੀ ਪਦਾਇਸ਼ ਕੈਨੇਡਾ ਤੋਂ ਬਾਹਰ ਆ। ਜੀ। So this is a reality। ਜੇ ਤੁਸੀਂ ਕੋਈ ਕਾਨੂੰਨ ਬਣਾਉਣਾ ਚਾਹੁੰਦੇ ਹੋ, that's fine, but the reality is that most businesses, ਮੇਰੇ ਬਿਜ਼ਨਸ ਵਿੱਚ ਵੈਸਟ ਮੈਜੋਰਟੀ ਆਫ ਜਿਹੜੇ ਮੇਰੇ ਵਕੀਲ ਵੀ ਹੈਗੇ ਆ ਤੇ ਜਿਹੜੇ ਮੇਰੇ ਐਸੋਸੀਏਟਸ ਵੀ ਹੈਗੇ ਆ, ਉਹ ਵੀ ਕੈਨੇਡਾ ਤੋਂ ਬਾਹਰ ਉਹਨਾਂ ਦੀ ਪਦਾਇਸ਼ ਆ, ਜਾਂ ਕੈਨੇਡਾ ਤੋਂ ਬਾਹਰ ਉਹਨਾਂ ਦੀ ਕੋਈ ਤਾਲੀਮ ਆ, ਜਾਂ ਕੈਨੇਡਾ ਤੋਂ ਬਾਹਰ ਦਾ ਤਜਰਬਾ ਹੈਗਾ, ਵਰਕ ਐਕਸਪੀਰੀਅੰਸ। ਸੋ ਦਿਸ ਇਜ਼ ਜਸਟ ਰਿਐਲਿਟੀ। ਆਈ ਥਿੰਕ ਐਨੀ ਬਿਜ਼ਨਸ ਜਿਹੜਾ ਕਹਿ ਰਿਹਾ ਵੀ ਸਾਨੂੰ ਕੈਨੇਡੀਅਨ ਐਕਸਪੀਰੀਅੰਸ ਚਾਹੀਦਾ, that's ਬੇਵਕੂਫੀ, ਕਿਉਂਕਿ that's not reflected in the demographics and the population of Canada right now. So but it's a positive first step। ਮੈਂ ਦੇਖਣਾ ਚਾਹੁੰਦਾ recognition of foreign credentials, ਖਾਸ ਕਰਕੇ trades people, ਜਿਹੜੇ ਵੀ ਇੱਥੇ, welders, electricians, I mean, construction ਵਿੱਚ। and it's very interesting ਵੀ ਜਦੋਂ ਆਪਾਂ temporary residence ਦੀ ਗੱਲ ਕਰ ਰਹੇ, ਅੱਜ ਕੱਲ੍ਹ ਆਪਾਂ international students ਦੀ ਥੋੜੀ ਜਿਹੀ ਜ਼ਿਆਦਾ ਗੱਲ ਕਰ ਰਹੇ ਹਾਂ, but temporary residents also include temporary foreign workers। ਹੁਣ temporary foreign workers 3% of temporary foreign workers ਉਹ construction industry ਵਾਸਤੇ ਹੈਗੀ ਹੈ। ਹਾਲਾਂਕਿ ਸਾਨੂੰ ਪਤਾ ਵੀ 8% of jobs employment in Canada are construction। So again, temporary residence problem ਹੈ ਕਿ temporary residence solution ਵੀ ਹੋ ਸਕਦਾ। Now, if we increase temporary residents or temporary foreign workers in the construction fields, that's a good thing, I think, and they karna chahiye। And again, we need smart policy, I think, but I'm not sure whether ajade mantri, ਜਿਹੜੇ ਹਰ ਸਾਲ ਬਦਲਦੇ ਰਹਿੰਦੇ ਆ, I don't know ਵੀ ਉਹ ਕੰਪਲੈਕਸ ਪਾਲਿਸੀ ਪੇਸ਼ ਕਰ ਸਕਦੇ ਕਿ ਨਹੀਂ, ਕਿਉਂਕਿ ਉਹ ਆਪ ਸਿੱਖੀ ਜਾਂਦੇ ਆ, ਉਹ ਆਪ ਵਿਦਿਆਰਥੀ ਹੈਗੇ ਆ ਇਮੀਗ੍ਰੇਸ਼ਨ ਪਾਲਿਸੀ। ਕਿਉਂਕਿ 6 ਮਹੀਨੇ ਪਹਿਲਾਂ I bet Minister Miller ਉਹਨਾਂ ਨੂੰ ਕੱਖ ਪਤਾ ਸੀਗਾ about immigration। There's smart policy and then there's these sound bites ਜਿਹੜੇ ਉਹ what's that kahavat, dil bilane ke liye ye khayal bhi acha hai ghalib, right? And so yeah, you can say it up a volume katonange, okay, decrease the volume te fir dekho thode DLIs de ki asar pauga, fir dekho thode higher institutions the asar ki pauga। So hopefully we can get some intelligent analysis and instead of just these sound bites। Final words, Raji। 2024 बहुत अहम ਤੇ ਮਹੱਤਵਪੂਰਨ ਸਾਲ ਹੋਊਗਾ for immigration, ਖਾਸ ਕਰਕੇ temporary residents and again ਖਾਸ ਕਰਕੇ for international students। ਬਹੁਤ ਸ਼ੁਕਰੀਆ ਰਾਜੀ ਸਾਡੇ ਨਾਲ ਸ਼ਾਮਲ ਹੋਣ ਲਈ, ਸਾਨੂੰ ਜਾਣਕਾਰੀ ਦੇਣ ਲਈ। ਕੈਨੇਡਾ ਦੇ ਵਿੱਚ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਨੂੰ ਸੀਮਿਤ ਕੀਤਾ ਜਾ ਰਿਹਾ ਹੈ, ਲਿਮਿਟ ਲਾਈ ਜਾਵੇਗੀ ਕਿ ਇਸ ਤੋਂ ਜ਼ਿਆਦਾ ਨਹੀਂ ਆ ਸਕਦੇ। ਓਨਟਾਰੀਓ ਦੀ ਸਰਕਾਰ ਇੱਕ ਬਿੱਲ ਪੇਸ਼ ਕਰ ਚੁੱਕੀ ਹੈ ਪਿਛਲੇ ਸਾਲ ਨਵੰਬਰ ਦੇ ਵਿੱਚ, ਜਿਹਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਮੰਗਿਆ ਜਾਂਦਾ ਹੈ ਤੁਹਾਡੇ ਕੋਲੋਂ। ਜਦੋਂ ਤੁਸੀਂ ਆਉਂਦੇ ਹੋ, ਨਵੇਂ ਆਉਂਦੇ ਹੋ, ਅਪਲਾਈ ਕਰਦੇ ਹੋ, ਕਹਿੰਦੇ ਜੀ ਕੈਨੇਡੀਅਨ ਐਕਸਪੀਰੀਅੰਸ ਦਿਖਾਓ। ਹੁਣ ਤੁਸੀਂ ਉੱਥੇ 36 ਸਾਲ ਪੜ੍ਹਾ ਕੇ ਆਏ ਹੋ, 18 ਸਾਲ ਤੁਸੀਂ ਬੈਂਕ 'ਚ ਰਹੇ ਹੋ, ਅਤੇ ਇੱਥੇ ਆ ਕੇ ਤੁਹਾਡੇ ਕੋਲੋਂ ਐਕਸਪੀਰੀਅੰਸ ਮੰਗਿਆ ਜਾਂਦਾ ਹੈ ਕੈਨੇਡੀਅਨ। ਉਹ ਤੁਹਾਡੇ ਕੋਲ ਹੁੰਦਾ ਨਹੀਂ ਤਾਂ ਫਿਰ ਤੁਹਾਡੀ ਜੋਬ ਜਿਹੜੀ ਹੈ ਉਹ ਖਤਰੇ 'ਚ ਪੈ ਜਾਂਦੀ ਹੈ, ਫਿਰ ਤੁਸੀਂ ਕੋਈ ਹੋਰ ਕੰਮ ਕਰਨ ਲਈ ਮਜਬੂਰ ਹੋ ਜਾਂਦੇ ਹੋ। ਓਨਟਾਰੀਓ ਦੀ ਸਰਕਾਰ ਕਹਿੰਦੀ ਹੈ ਕਿ ਕੈਨੇਡੀਅਨ ਐਕਸਪੀਰੀਅੰਸ ਵਾਲੀ ਸ਼ਰਤ ਖਤਮ ਕੀਤੀ ਜਾਵੇਗੀ। ਤੁਹਾਡੇ ਕੋਲ ਐਕਸਪੀਰੀਅੰਸ ਹੈ, ਦੈਟਸ ਇਟ। ਕੈਨੇਡੀਅਨ ਐਕਸਪੀਰੀਅੰਸ ਦੀ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ। ਕੋਈ ਵਿਅਕਤੀ ਜੇ ਟੀਚਰ ਰਿਹਾ ਹੈ, ਲੰਬੇ ਸਮੇਂ ਤੱਕ ਉਸਨੇ ਵਿਸ਼ਾ ਪੜ੍ਹਾਇਆ ਹੈ, ਕੋਈ ਟੌਪਿਕ ਪੜ੍ਹਾਇਆ, ਸਬਜੈਕਟ ਪੜ੍ਹਾਇਆ, ਅਤੇ ਉਹਦਾ ਤਜਰਬਾ ਹੈ। ਕੈਨੇਡੀਅਨ ਐਕਸਪੀਰੀਅੰਸ ਅਸੀਂ ਮੰਗ ਕੇ ਉਹਦੇ ਲਈ ਰਸਤਾ ਰੁਕਾਵਟਾਂ ਵਾਲਾ ਕਰ ਦਿੰਦੇ ਹਾਂ। ਸੋ ਮੇਰਾ ਅੱਜ ਦਾ ਸਵਾਲ ਦੋ ਸਵਾਲਾਂ ਦੇ ਨਾਲ ਜੁੜਿਆ ਹੋਵੇਗਾ ਕਿ ਕੀ ਸਾਨੂੰ ਇੰਟਰਨੈਸ਼ਨਲ ਸਟੂਡੈਂਟਸ ਦਾ ਨੰਬਰ, ਗਿਣਤੀ ਸੀਮਿਤ ਕਰਨੀ ਚਾਹੀਦੀ ਹੈ, ਅਤੇ ਦੂਜਾ ਕੈਨੇਡੀਅਨ ਐਕਸਪੀਰੀਅੰਸ ਦੀ ਸ਼ਰਤ ਖਤਮ ਕਰ ਦੇਣੀ ਚਾਹੀਦੀ ਹੈ ਸਾਨੂੰ। ਸਾਡੇ ਅੱਜ ਦੇ ਪਹਿਲੇ ਕਾਲਰ ਨੇ ਦਰਸ਼ਨ ਜੀ। ਵੈਰੀ ਗੁੱਡ ਮਾਰਨਿੰਗ ਜੀ। ਰਿਸ਼ੀ ਜੀ, ਜਿਹੜੀ ਸ਼ਰਮਾ ਜੀ ਨੇ ਇੱਕ ਗੱਲ ਕੀਤੀ ਆ ਨਾ ਵੀ ਇੱਕ ਤਾਂ ਪੋਸਟ ਗ੍ਰੈਜੂਏਸ਼ਨ 'ਚ ਇਹਨਾਂ ਨੂੰ ਵਧਾਉਣਾ ਚਾਹੀਦਾ ਜੀ, ਤੇ ਕੁਆਲਿਟੀ ਸਟੂਡੈਂਟ ਲੈਣੇ ਚਾਹੀਦੇ ਆ। ਯੈਸ, ਠੀਕ ਹੈ ਨਾ। ਇੱਕ ਜਿਹੜੇ ਸਟੈਪ ਮਾਲ 'ਚ ਖੋਲ ਕੇ ਬੈਠੇ ਆ ਕਾਲਜ, ਉਹ ਸਾਰੇ ਬੰਦ ਹੋਣੇ ਚਾਹੀਦੇ ਆ। ਠੀਕ ਹੈ ਨਾ। ਦੇਖੋ ਅਮਰੀਕਾ 'ਚ ਸਾਡੇ ਟਾਈਮ ਤੋਂ ਸਟੂਡੈਂਟ ਆ ਰਹੇ ਨੇ ਜੀ, ਲੇਕਿਨ ਅੱਜ ਤੱਕ ਰੌਲਾ ਨਹੀਂ ਪਿਆ।
ਜੀ ਜੀ। ਉੱਥੇ ਰੀਜਨ ਇਹੀ ਆ ਕਿ ਕੁਆਲਿਟੀ ਸਟੂਡੈਂਟ ਆਉਂਦੇ ਨੇ ਜਿਨ੍ਹਾਂ ਨੇ ਐਕਚੁਅਲੀ ਇੱਥੇ ਕੋਈ ਆ ਕੇ ਪੜ੍ਹਨਾ ਹੈਗਾ। ਜੀ ਜੀ। ਔਰ ਪੋਸਟ ਗ੍ਰੈਜੂਏਟ ਇੱਥੇ ਸਾਡੇ ਵੀ ਪੰਜਾਬ ਤੋਂ ਹੀ ਏਦਾਂ ਆਉਂਦੇ ਆ 12ਵੀਂ ਪਾਸ ਕਰਕੇ। ਇੱਥੇ ਮੈਂ ਸਟੂਡੈਂਟ ਨਾਲ ਗੱਲ ਕਰਦਾ ਰਹਿੰਦਾ ਜਿਹੜੇ ਗੁਜਰਾਤ ਤੋਂ ਆਉਂਦੇ ਆ ਨਾ ਉਹ ਪੋਸਟ ਗ੍ਰੈਜੂਏਸ਼ਨ ਚ ਆਉਂਦੇ ਆ। ਬਿਲਕੁਲ ਠੀਕ ਹੈ ਤੁਹਾਡੀ ਗੱਲ। ਇੱਕ ਆਨਲਾਈਨ ਆਪ ਅਪਲਾਈ ਕਰਦੇ ਆ, ਏਜੰਟਾਂ ਦੇ ਠੱਗੀ ਤੋਂ ਬਚਦੇ ਆ ਜੀ। ਰਾਈਟ। ਅਕਸਰ ਮੈਂ ਮਾਲ ਦੇ ਵਿੱਚ ਪੁੱਛਦਾ ਰਹਿਣਾ ਜੋ ਮੈਨੂੰ ਲੱਗਦੀ ਸਟੂਡੈਂਟ ਵੀ ਤੁਸੀਂ ਕਿੱਥੋਂ ਆਏ ਹੋ, ਕੀ ਕਰਦੇ ਹੋ, ਕੀ ਆ। ਠੀਕ ਹੈ। ਬਾਕੀ ਜਿਹੜਾ ਕੈਨੇਡੀਅਨ ਐਕਸਪੀਰੀਅੰਸ ਵਾਲੀ ਇਹ ਗੱਲ ਕਰਦੇ ਉਹ ਗਲਤ ਆ ਜੀ। ਕੈਨੇਡੀਅਨ ਐਕਸਪੀਰੀਅੰਸ ਤੇ ਹੁਣ ਜਿਹੜਾ ਬੰਦਾ ਨਵਾਂ ਆਇਆ, ਹੁਣ ਮੈਂ ਆਪਣੀ ਦੱਸਦਾ ਜਦੋਂ ਮੈਂ ਇੱਥੇ ਆਇਆ, ਜਦੋਂ ਮੈਂ ਅਪਲਾਈ ਕਰਦਾ ਸੀ ਤਾਂ ਉਹ ਕਹਿੰਦੇ ਸੀ ਜੀ ਤੁਹਾਡੇ ਕੋਲ ਕੈਨੇਡੀਅਨ ਐਕਸਪੀਰੀਅੰਸ ਨਹੀਂ। ਅੱਛਾ, ਜਦੋਂ ਮੈਂ ਆਪਣੀ ਐਜੂਕੇਸ਼ਨ ਦੇ ਹਿਸਾਬ ਨਾਲ ਕਰਦਾ ਸੀ, ਜਦੋਂ ਮੈਂ ਲੋਅਰ ਪੋਸਟ ਤੇ ਅਪਲਾਈ ਕਰਦਾ ਸੀ ਉਦੋਂ ਕਹਿੰਦੇ ਨਹੀਂ ਜੀ ਯੂ ਆਰ ਓਵਰ ਕੁਆਲੀਫਾਈਡ ਜੀ। ਤੇ ਇਹ ਮਤਲਬ ਅਮਰੀਕਾ ਦੇ ਵਿੱਚ ਆਪਣੇ ਕਿੰਨੇ ਬੰਦੇ ਹੈਗੇ ਆ ਜਿਹੜੇ ਜੌਬ ਕਰਦੇ ਆ ਕਿ ਉੱਥੇ ਉਹ ਕੀ ਕਰਦੇ ਆ, ਜੇ ਹੁਣ ਉੱਥੇ ਡਿਗਰੀ ਹੋਲਡਰ ਇੰਜੀਨੀਅਰ ਆ ਉਹਨੂੰ ਥੱਲੇ ਵਾਲੀ ਪੋਸਟ ਤੇ ਉਹ ਰੱਖ ਲੈਂਦੇ ਆ ਡਿਪਲੋਮੇ ਵਾਲੀ ਤੇ। ਉਹਨੂੰ ਇੰਟਰਨਲ ਐਗਜ਼ਾਮ ਦਿੰਦੇ ਉਹ ਆਪਦੇ। ਬਿਲਕੁਲ ਠੀਕ ਹੈ ਗੱਲ। ਜਿਹੜਾ ਉੱਥੇ ਜਿਵੇਂ ਆਪਣੀ B&R ਹੈਗੀ ਆ, ਉੱਥੇ ਉਹਨਾਂ ਦਾ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਆ ਕੈਲੀਫੋਰਨੀਆ ਦਾ, ਉਹਦੇ ਚੀਫ ਇੰਜੀਨੀਅਰ ਤੱਕ ਆਪਣੇ ਬੈਠੇ ਆ। ਰੀਜ਼ਨ ਇਹੀ ਆ ਕਿ ਉਹਨਾਂ ਨੂੰ ਉੱਥੇ ਮਤਲਬ ਰੱਖ ਕੇ। ਮੇਰਾ ਉੱਥੇ ਫਰੈਂਡ ਹੈਗਾ ਉਹਦੇ ਚ ਕੰਮ ਕਰਦਾ, ਉਹ ਕਹਿੰਦਾ ਕੰਮ ਸੇਮ ਹੀ ਹੈ ਜੋ ਅਸੀਂ ਉੱਥੇ ਕਰਦੇ, ਉੱਥੇ ਐਕਸਪੀਰੀਅੰਸ ਸੀਗਾ ਉਹ B&R ਚ, ਕੰਮ ਇੱਥੇ ਵੀ ਸੇਮ ਹੀ ਆ। ਸਹੀ ਹੈ ਜੀ ਗੱਲ। ਇਹਨਾਂ ਨੂੰ ਏਦਾਂ ਚਾਹੀਦਾ ਕੈਨੇਡਾ ਨੂੰ ਕਿ ਲੋਅਰ ਪੋਸਟ ਤੇ ਰੱਖ ਲੈਣ। ਜੇ ਇਹਨਾਂ ਦਾ ਇੰਟਰਨਲ ਕੋਈ ਐਗਜ਼ਾਮ ਹੈਗਾ, ਉਹਦਾ ਕੋਈ ਟੈਸਟ ਲੈਣਾ, ਟੈਸਟ ਲੈ ਲੈਣ। ਬਿਲਕੁਲ ਠੀਕ ਹੈ ਗੱਲ। ਮਿਹਰਬਾਨੀ ਜੀ, ਥੈਂਕ ਯੂ। ਏਕਤਾ ਜੀ। ਇੰਟਰਨੈਸ਼ਨਲ ਸਟੂਡੈਂਟ ਦੇ ਸ਼ੁੱਡ ਬੀ ਲਿਮਿਟਡ ਜੀ। ਬਿਕਾਜ਼ ਉਹਦੇ ਨਾਲ ਕੀ ਹੋਏਗਾ, ਕੁਆਲਿਟੀ ਸਟੂਡੈਂਟਸ ਆਣਗੇ, ਜਿਹੜੇ ਛੋਟੇ-ਮੋਟੇ ਕਾਲਜਸ ਨੇ ਇਹ ਬੰਦ ਹੋ ਜਾਣਗੇ। ਉੱਥੇ ਜਿੰਨੇ ਬੱਚੇ ਖਰਾਬ ਹੁੰਦੇ ਆ ਉਹ ਬੱਚੇ ਖਰਾਬ ਨਹੀਂ ਹੋਣਗੇ, ਦੇ ਵੁੱਡ ਹੈਵ ਅ ਕਰੀਅਰ। ਕਿਉਂਕਿ ਹੁਣ ਸਟੂਡੈਂਟ ਵੀ ਤਾਂ ਜਿਹੜੇ ਸਪੈਸ਼ਲੀ ਪੰਜਾਬ ਤੋਂ ਆਉਂਦੇ ਨਾ, ਉਹਨਾਂ ਦਾ ਸਿਰਫ ਇੱਕ ਮੋਟਿਵ ਹੁੰਦਾ ਕੈਨੇਡਾ ਵੜਨਾ ਬਸ। ਜੀ ਜੀ ਜੀ। ਉਸ ਤੋਂ ਅਸੀਂ ਮੁੜ ਕੇ ਤਾਂ ਜਾਣਾ ਨਹੀਂ। I think it's a very good news ਜਿਹੜਾ ਕੈਨੇਡੀਅਨ ਐਕਸਪੀਰੀਅੰਸ ਇਹਨਾਂ ਨੇ ਕੀਤਾ ਆ। ਇਹ ਤਾਂ this should have been done 10 years ago। ਬਟ ਇਹਦੇ ਨਾਲ ਇਹ ਹੋਗਾ ਕਿ ਜਿਹੜੇ ਹੁਣ ਨਰਸਿਸ ਦੀ ਇੰਨੀ ਸ਼ਾਰਟੇਜ ਆ ਜਾਂ ਟੀਚਰਸ ਦੀ ਇੰਨੀ ਸ਼ਾਰਟੇਜ ਆ, ਇਹ ਚੀਜ਼ਾਂ ਪੂਰੀਆਂ ਹੋਣਗੀਆਂ। ਆਪਣੇ ਜਿੱਦਾਂ ਮੇਰੇ ਫਾਦਰ ਸਾਹਿਬ ਸੀਗੇ, ਮੇਰੇ ਫਾਦਰ ਸਾਹਿਬ ਉੱਥੇ ਬੈਂਕ 'ਚ ਸੀਗੇ ਜੀ। ਦ ਬਿਗੇਸਟ ਡਿਫਰੈਂਸ ਦੈਟ ਆਈ ਹੈਵ ਸੀਨ ਇਜ਼ ਦੈਟ ਬਿਕਾਜ਼ ਐਜੂਕੇਸ਼ਨ ਦਾ ਬਹੁਤ ਡਿਫਰੈਂਸ ਆ। ਕੈਨੇਡਾ ਐਜੂਕੇਸ਼ਨ ਵਾਈਜ਼ ਵੀ ਬਹੁਤ ਪਿੱਛੇ ਚੱਲਦਾ ਪਿਆ, ਕਿਉਂਕਿ ਇੰਡੀਆ ਤੁਸੀਂ 12th ਤੋਂ ਬਾਅਦ ਤੁਸੀਂ ਆਪਣੀ ਜੇ ਕਿਸੇ ਨੇ ਡਾਕਟਰ ਬਣਨਾ 12th ਤੋਂ ਬਾਅਦ ਤੁਸੀਂ ਪ੍ਰੀ ਮੈਡੀਕਲ ਦਿਓ, ਤੁਸੀਂ MBBS 4 ਸਾਲ 'ਚ ਬਣ ਜਾਂਦੇ ਆ। ਇੱਥੇ ਤੁਸੀਂ ਪਹਿਲਾਂ ਅੰਡਰ ਗ੍ਰੈਜੂਏਟ ਕਰਦੇ ਆ, ਫਿਰ ਤੁਸੀਂ ਜਾ ਕੇ ਆਪਣੀ ਡਾਕਟਰੇਟ ਕਰਦੇ ਆ। ਯੈਸ ਦੈਟਸ ਰਾਈਟ। ਦੇयर ਇਜ਼ ਅ ਡਿਫਰੈਂਸ ਇਨ ਐਜੂਕੇਸ਼ਨ ਟੂ। ਬਟ ਉਹਦੇ ਨਾਲ ਇਹ ਹੋਏਗਾ ਕਿ ਹਾਂ ਥੋੜਾ ਜਿਹਾ ਜਿਹੜਾ ਵਰਕ ਸ਼ਾਰਟੇਜ ਇੰਨਾ ਚੱਲਦਾ ਪਿਆ ਇਹ ਵੀ ਥੋੜਾ ਜਿਹਾ ਕੰਟਰੋਲ ਹੋ ਜਾਏਗਾ। ਬਟ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਦਾ ਕੀਤਾ ਨਾ, ਦੈਟ ਇਜ਼ ਮਚ ਨੀਡਡ ਐਟ ਦਿਸ ਟਾਈਮ ਜੀ। ਬਹੁਤ ਮਿਹਰਬਾਨੀ ਏਕਤਾ ਜੀ, ਥੈਂਕ ਯੂ। ਮੁੰਡੀ ਸਾਹਿਬ। ਬਿਲਕੁਲ ਜਿਹੜਾ ਕੈਨੇਡੀਅਨ ਐਕਸਪੀਰੀਅੰਸ ਹੈ ਨਾ, ਇਹ ਤਾਂ ਬਿਲਕੁਲ ਉਹਨਾਂ ਨੂੰ ਬੰਦ ਕਰਨਾ ਚਾਹੀਦਾ। ਇਸ ਤਰ੍ਹਾਂ ਨਹੀਂ, ਜੋ ਵੀ ਬਾਹਰ ਤੋਂ ਆਉਂਦੇ ਹੁਣ, ਚਾਹੇ ਚਲੋ ਇੰਡੀਆ ਤੋਂ ਡਾਕਟਰਸ ਆਉਂਦੇ ਨੇ, ਟੀਚਰਸ ਆਉਂਦੇ ਨੇ, ਲੈਕਚਰਾਰ ਆਉਂਦੇ ਨੇ, ਉਹਨਾਂ ਕੋਲ ਕਿਆ ਐਕਸਪੀਰੀਅੰਸ ਹੁੰਦਾ ਨਹੀਂ ਹੈਗਾ। ਇਹਨਾਂ ਕੋਲ ਕੋਈ ਉਸ ਤੋਂ ਜ਼ਿਆਦਾ ਤਾਂ ਨਹੀਂ ਹੈਗਾ। ਕਿਹੜੀ ਇਹਨਾਂ ਦੀ ਐਜੂਕੇਸ਼ਨ ਉਸ ਤੋਂ ਵਾਧੂ ਹੈਗੀ ਹੈ। ਉਹ ਨਹੀਂ ਹੋਣਾ ਚਾਹੀਦਾ ਵੀ ਇੱਥੇ ਆ ਕੇ ਹੋਰ 6 ਮਹੀਨੇ ਜਾਂ 2 ਸਾਲ ਹੋਰ ਪੜ੍ਹੋ, ਇਹ ਨਹੀਂ ਹੋਣਾ ਚਾਹੀਦਾ। ਬਿਲਕੁਲ ਜਿਹੜਾ ਕੈਨੇਡੀਅਨ ਐਕਸਪੀਰੀਅੰਸ ਹੈ ਇਹਨੂੰ ਰੱਦ ਕਰ ਦੇਣਾ ਚਾਹੀਦਾ। ਬਾਕੀ ਜੋ ਸਟੂਡੈਂਟ ਆ ਉਹ ਬਿਲਕੁਲ ਹੀ ਕੁਆਲਿਟੀ ਆਫ ਸਟੂਡੈਂਟ, ਕੁਆਲਿਟੀ ਆਫ ਐਜੂਕੇਸ਼ਨ ਉਹਨਾਂ ਦੀ ਹੋਣੀ ਚਾਹੀਦੀ ਹੈ। ਘੱਟ ਤੋਂ ਘੱਟ ਗ੍ਰੈਜੂਏਟ ਸਟੂਡੈਂਟਸ ਇੱਥੇ ਆਉਣ, ਕਿਉਂਕਿ ਜਿਹੜੇ 12ਵੀਂ ਕਰਕੇ ਹੁਣ ਆ ਰਹੇ ਆ, ਹੁਣ ਹਾਲਾਤ ਦੇਖੇ ਹੈ, ਤੰਬੂ ਲਾ ਕੇ ਵੀ ਟੋਰਾਂਟੋ 'ਚ ਬੈਠੇ ਹੈ, ਘਰਾਂ ਦੀ ਪ੍ਰੋਬਲਮ ਉਹਨਾਂ ਨੂੰ ਬਹੁਤ ਹੈਗੀ ਹੈ। ਤੇ ਉਹ ਬੱਚੇ ਨਾ ਮੇਰਾ ਖਿਆਲ ਹੈ ਸਾਲ 2 ਸਾਲ 1.5 ਸਾਲ ਵੀ ਨਹੀਂ ਪੜ੍ਹਦੇ ਹੈਗੇ, ਫਿਰ ਕੰਮ ਨੂੰ ਲੱਗ ਜਾਂਦੇ ਹੈ। ਇਹ ਬਿਲਕੁਲ ਇਹਨਾਂ 'ਚ ਕਟੌਤੀ ਜ਼ਰੂਰ ਹੋਣੀ ਚਾਹੀਦੀ ਹੈ। ਬਿਲਕੁਲ ਜੀ, ਬੜੀ ਮਿਹਰਬਾਨੀ ਮੁੰਡੀ ਸਾਹਿਬ, ਥੈਂਕ ਯੂ। ਸਾਡੇ ਅਗਲੇ ਕਾਲਰ ਨੇ ਹਰਦੀਪ ਜੀ। ਕਹਿੰਦੇ ਵੀ ਕੈਨੇਡੀਅਨ ਐਕਸਪੀਰੀਅੰਸ ਵੀ ਨਹੀਂ ਵੀ ਆਪਾਂ ਕਾਊਂਟ ਕਰਾਂਗੇ ਵੀ ਜਿਹੜਾ ਵੀ ਹੋਵੇ ਉਹ ਲੈ ਸਕਦੇ ਆ। ਮੈਂ ਥੋੜਾ ਜਿਹਾ ਇਸ ਚੀਜ਼ ਦੇ ਵਿੱਚ ਵਾਧਾ ਕਰ ਦਵਾਂ ਕਿ ਜਿਹੜੇ ਆਪਣੇ ਅਲਬਰਟਾ ਦੇ ਵਿੱਚ ਟੀਚਰ ਪੜ੍ਹਾਉਂਦੇ ਨੇ ਨਾ, ਸਬਸਟੀਟਿਊਟ ਟੀਚਰ ਆ ਜੀ ਜੀ, ਇਹਨਾਂ ਦੇ ਜਦੋਂ ਉਹਨਾਂ ਨੂੰ ਪੱਕੇ ਕਰਨ ਦੇ ਹੁੰਦੇ ਆ ਤੇ ਉਹਦੇ ਵਿੱਚ ਐਕਸਪੀਰੀਅੰਸ ਕਾਊਂਟ ਕੀਤਾ ਜਾਂਦਾ ਤੇ ਉਸ ਹਿਸਾਬ ਨਾਲ ਉਹਨਾਂ ਨੂੰ ਸੈਲਰੀ ਪੇ ਕਰਨੀ ਪੈਂਦੀ ਹੈ ਇਹਨਾਂ ਨੂੰ। ਕੈਲਗਰੀ ਬੋਰਡ ਐਜੂਕੇਸ਼ਨ ਜਾਂ ਹੋਰ ਬੋਰਡ ਐਜੂਕੇਸ਼ਨ ਜਿੰਨੇ ਵੀ ਹੈਗੇ ਨੇ ਨਾ, ਇਹ ਜਦੋਂ ਫਿਰ ਨਵੇਂ ਟੀਚਰ ਹਾਇਰ ਕਰਦੇ ਆ ਨਾ ਪੱਕੇ ਤੌਰ ਤੇ, ਇਹ ਫਰੈਸ਼ ਟੀਚਰ ਹਾਇਰ ਕਰ ਲੈਂਦੇ ਜਿਹੜੇ 10-10 ਸਾਲ ਤੋਂ ਸਬਸਟੀਟਿਊਟ ਕੈਨੇਡਾ ਦੇ ਵਿੱਚ ਹੀ ਕਰ ਰਹੇ ਆ ਨਾ, ਉਹਨਾਂ ਨੂੰ ਉਹ ਪੱਕੇ ਤੌਰ ਤੇ ਲੈਂਦੇ ਹੀ ਨਹੀਂ। ਕਿਉਂ ਕਿ ਉਹਨਾਂ ਦੀ ਤਨਖਾਹ ਵੱਧ ਦੇਣੀ ਪੈ ਜਾਣੀ। ਹੁਣ ਚਾਹੀਦਾ ਤੇ ਏਦਾਂ ਆ ਵੀ ਜਿਹੜੇ ਪਹਿਲਾਂ ਟੀਚਰ ਸਬਸਟੀਟਿਊਟ ਕਰ ਰਹੇ ਆ ਉਹਨਾਂ ਦੇ ਵਿੱਚੋਂ ਲਏ ਜਾਣ। ਯੈਸ,
ਪਰ ਹੁੰਦਾ ਇਦਾਂ ਨਹੀਂ ਹੈਗਾ ਕੈਨੇਡਾ ਇੱਥੇ ਆਪਣੇ ਅਲਬਰਟਾ 'ਚ ਤੇ ਖਾਸ ਕਰਕੇ ਨਹੀਂ ਹੁੰਦਾ। ਰਾਈਟ ਜੀ, ਮੈਂ ਮੇਰੇ ਕੋਲ ਇਹਦੀ ਇਨਫੋਰਮੇਸ਼ਨ ਨਹੀਂ, ਪਰ ਅਸੀਂ ਤਾਂ ਡੈਫੀਨੇਟਲੀ ਇਹਦੇ ਤੇ ਕੰਮ ਕਰਾਂਗੇ, ਪਤਾ ਕਰਦੇ ਜੀ ਦਾ। ਤੁਸੀਂ ਕੰਮ ਕਰਿਓ ਜੀ, ਕਿਉਂਕਿ ਜਦੋਂ ਐਕਸਪੀਰੀਅੰਸ ਤੁਹਾਡਾ ਅਕਾਊਂਟ ਹੁੰਦਾ ਤੇ ਤੁਹਾਡੀ ਸੈਲਰੀ ਅਪ ਚਲੇ ਜਾਂਦੀ ਆ। ਜੀ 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 ਜੀ, ਸਬਸਟੀਟਿਊਟ ਦਾ ਐਕਸਪੀਰੀਅੰਸ ਅਕਾਊਂਟ ਹੁੰਦਾ ਆ, ਇਸ ਕਰਕੇ ਉਹਨਾਂ ਜਿੱਦਾਂ ਆਪਾਂ ਕੱਚੇ ਨਹੀਂ ਇੰਡੀਆ ਦੇ ਵਿੱਚ ਕੱਚੇ ਟੀਚਰ ਕਹਿ ਦਿੰਦੇ ਆ, ਇੱਥੇ ਗੋਰੇ ਵੀ ਦੇਖੇ ਆ ਜਿਨ੍ਹਾਂ ਨੂੰ 10-10 ਸਾਲ ਹੋ ਗਏ ਸਬਸਟੀਟਿਊਟ ਹੀ ਕਰ ਰਹੇ ਹੋ, ਕਹਿੰਦੇ ਸਾਨੂੰ ਪੱਕਾ ਰੱਖਦੇ ਹੀ ਨਹੀਂ ਉਹ, ਕਿਉਂਕਿ ਸਾਡੇ ਕੋਲ ਐਕਸਪੀਰੀਅੰਸ ਜ਼ਿਆਦਾ ਹੋ ਗਿਆ। ਰਾਈਟ ਸਰ, ਠੀਕ ਹੈ ਜੀ, ਬਹੁਤ ਮਿਹਰਬਾਨੀ ਸੰਧੂ ਸਾਹਿਬ, ਥੈਂਕ ਯੂ। ਜ਼ਹੀਰ ਜੀ, ਬੜੀ ਦੇਰ ਤੇ ਤੜਫਨੇ ਪਏ ਆ ਕਿ ਜਿਹੜੀ ਇੱਥੇ ਡਾਕਟਰ ਦੀ ਕਮੀ ਹੈ, ਇੱਥੇ ਕੈਨੇਡੀਅਨ ਐਕਸਪੀਰੀਅੰਸ ਨਾ ਮੰਗੋ ਤੇ ਇਹ ਪਾਕਿਸਤਾਨ 'ਚ ਜਾਂ ਇੰਡੀਆ 'ਚ ਜਾਂ ਨੇਪਾਲ 'ਚ ਜਾਂ ਸ੍ਰੀਲੰਕਾ 'ਚ ਕੋਈ ਬੜੀਆਂ ਡਿਫਰੈਂਟ ਥੋੜੀਆਂ ਨੇ, ਰੰਗ ਦਾ ਹੀ ਫਰਕ ਹੈ, ਹੱਲ ਹੋ ਸਕਦਾ ਸੀ ਮਸਲਾ। ਲੇਕਿਨ ਇਹਨਾਂ ਨੇ ਹੁਣ ਕੀਤਾ, ਜਦੋਂ ਉਹ ਕੀ ਕਹਿੰਦੇ ਨੇ, ਅਬ ਪਛਤਾਏ ਕਿਆ ਹੋਵਤ ਜਾਂ ਚਿੜੀਆਂ ਚੁਗ ਗਈ ਖੇਤ। ਜੀ, ਤੇ ਅਸੀਂ ਵੀ ਇਹੀ ਕਵਾਂਗੇ ਸਟੂਡੈਂਟ ਕੀ ਤੁਸੀਂ ਬਾਕੀ ਦੇ ਵੀ ਲੋਕ ਜਿਹੜੇ ਇੱਥੇ ਲਿਆ ਰਹੇ ਹੋ ਉਹਨਾਂ ਨੂੰ ਉੱਥੇ ਸੁੱਖ ਚੈਨ ਦੀ ਜ਼ਿੰਦਗੀ ਗੁਜ਼ਾਰਨ ਦਿਓ। ਉੱਥੇ ਵੀ ਕੋਈ ਏਡਾ ਤੂਫਾਨ ਨਹੀਂ ਆ ਗਿਆ ਤਾਂ ਕਿ ਲੋਕੀ ਉੱਥੋਂ ਦੌੜਦੇ ਪਏ ਨੇ ਪਾਕਿਸਤਾਨ ਇੰਡੀਆ ਤੋਂ, ਉੱਥੇ ਵੀ ਦੁਨੀਆ ਰਹਿੰਦੀ ਹੀ ਪਈ ਹੈ ਨਾ ਆਲਰੇਡੀ। ਇੱਥੇ ਅਗਰ ਲਿਆ ਰਹੇ ਹੋ ਤੁਸੀਂ ਤੇ ਇੱਥੇ ਤਾਂ ਉਹਨਾਂ ਨੂੰ ਖੱਜਲ ਕਰਦੇ ਪਿਓ। ਜੀ ਜੀ ਜੀ, ਨਾ ਘਰ ਲੱਭਦੇ ਨੇ, ਨਾ ਕਿਰਾਏ ਦੇ ਘਰ ਲੱਭਦੇ ਨੇ, ਇੰਨੇ ਜ਼ਿਆਦਾ ਮਹਿੰਗਾਈ ਹੋ ਗਈ ਹੈ ਕਿ ਇੱਥੇ ਰਹਿਣਾ ਮੁਸ਼ਕਲ ਹੋ ਗਿਆ। ਜਿਹੜੇ ਅਸੀਂ ਰੈਗੂਲਰ ਲੋਕ ਰਹਿ ਰਹੇ ਸਾਂ ਸਾਡੇ ਵਾਸਤੇ ਮੁਸ਼ਕਲ ਹੋ ਗਿਆ, ਅਸੀਂ ਤੇ ਇਹੀ ਚੀਕਾਂ ਮਾਰਨੇ ਪਿਆ, ਸਾਡੀ ਕਿਸੇ ਸੁਣਨੀ ਹੀ ਨਹੀਂ। ਇਹਨਾਂ ਨੂੰ ਆਪਣੇ ਆਪ ਨੂੰ ਕਿਧਰੇ ਉਧਰ ਹਲਚਲ ਮਹਿਸੂਸ ਹੋਈ ਹੈ, ਫਿਰ ਇਹਨਾਂ ਨੇ ਰੋਕ ਪਾਉਣ ਦੀ ਕੋਸ਼ਿਸ਼ ਹੁਣ ਕਰਦੇ ਪਏ ਨੇ। ਉਹ ਹੁਣ ਨਹੀਂ ਕੁਝ ਹੋਣਾ, ਉਹ ਜਿੱਥੋਂ ਦਰਿਆ ਸ਼ੁਰੂ ਕਰੀਏ ਨਾ ਉੱਥੋਂ ਸੂਈ ਦੇ ਡੱਕੇ ਨਾਲ ਵੀ ਦਰਿਆ ਨੂੰ ਰੋਕ ਸਕਦੇ ਹੋ, ਅੱਗੇ ਜਾ ਕੇ ਹਾਥੀ ਵੀ ਡਾਲ ਲਵੋ ਤੇ ਕੁਝ ਨਹੀਂ ਹੁੰਦਾ। ਠੀਕ ਹੈ ਜੀ ਸਰ, ਇੰਨਾ ਕਹਿਣਾ ਚਾਹੁੰਦਾ। ਮਿਹਰਬਾਨੀ ਜੀ, ਥੈਂਕ ਯੂ, ਥੈਂਕ ਯੂ। ਬਲਵੀਰ ਜੀ, ਇਹ ਆ ਡਿਸੀਜਨ ਰਹਿ ਰਿਹਾ ਵੀ ਕੈਨੇਡੀਅਨ ਐਕਸਪੀਰੀਅੰਸ ਜਿਹਦਾ ਨਾ ਹੋਵੇ, ਬਹੁਤ ਵਧੀਆ ਗੱਲ ਆ, ਚਾਹੀਦਾ, ਕਿਉਂਕਿ ਇੰਡੀਆ ਤੋਂ, ਪਾਕਿਸਤਾਨ ਤੋਂ, ਚਾਈਨਾ ਤੋਂ ਲੋਕ ਜਿਹੜੇ ਆਉਂਦੇ ਉਹਨਾਂ ਕੋਲ ਜੇ ਐਕਸਪੀਰੀਅੰਸ ਹੈਗਾ ਉੱਥੇ ਦਾ 2-4 ਸਾਲ ਦਾ, ਸੋ ਇੱਥੇ ਉਹਨਾਂ ਨੂੰ ਜੌਬ ਦੇਣੀ ਚਾਹੀਦੀ ਆ, ਬਹੁਤ ਵਧੀਆ ਗੱਲ। ਤੇ ਦੂਸਰਾ ਜਿਹੜਾ ਸਟੂਡੈਂਟ ਤੇ ਉਹ ਕੈਪ ਲਾ ਰਿਹਾ ਜਾਂ ਲਿਮਟ ਕਰ ਰਿਹਾ, ਉਹ ਵੀ ਸਹੀ ਆ ਬਿਲਕੁਲ ਜੀ, ਉਹ ਕਰਨਾ ਚਾਹੀਦਾ, ਕਿਉਂਕਿ ਜੇ ਲਿਮਟ 'ਚ ਕੋਈ ਵੀ ਕੰਮ ਹੋਵੇ ਤਾਂ ਉਹ ਸਹੀ ਹੁੰਦਾ ਤੇ ਉਹ ਵੀ ਜ਼ਰੂਰ ਚਾਹੀਦਾ ਜੀ ਇਹਦਾ ਲਿਮਟ 'ਚ। ਰਾਈਟ ਜੀ, ਬਹੁਤ ਮਿਹਰਬਾਨੀ ਬਲਬੀਰ ਜੀ। ਸਾਡੇ ਫੈਡਰਲ ਮਿਨਿਸਟਰ ਨੇ ਇਹ ਸੰਕੇਤ ਦਿੱਤਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਹਫ਼ਤਿਆਂ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਨੂੰ ਲਿਮਿਟ ਕੀਤਾ ਜਾਏਗਾ, ਕੈਪ ਕੀਤਾ ਜਾਏਗਾ। ਕਿੰਨੇ ਸਟੂਡੈਂਟ ਲੈਣੇ ਆ ਇਹ ਗਿਣਤੀ ਹੋਏਗੀ ਨਿਰਧਾਰਿਤ, ਵੱਖ-ਵੱਖ ਸਟੇਕ ਹੋਲਡਰਸ ਨਾਲ ਤਾਲਮੇਲ ਬਣਾਉਣ ਤੋਂ ਬਾਅਦ ਇਹ ਤਾਂ ਫੈਸਲਾ ਲਿਆ ਜਾਏਗਾ। ਦੂਜਾ ਬਿੱਲ 149 ਜਿਹੜਾ ਓਨਟਾਰੀਓ ਦੀ ਸਰਕਾਰ ਨੇ ਵਿਧਾਨ ਸਭਾ 'ਚ ਨਵੰਬਰ 'ਚ ਪਿਛਲੇ ਸਾਲ ਪੇਸ਼ ਕੀਤਾ ਸੀ, ਉਸ ਨੂੰ ਹੁਣ ਪਾਸ ਕੀਤੇ ਜਾਣ ਦੀ ਚਰਚਾ ਹੈ, ਜਿਹਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਦੀ ਮੰਗ ਖਤਮ ਕੀਤੀ ਜਾਣੀ ਹੈ। ਵੀਰ ਬੈਂਸ ਜੀ ਦਾ ਕਹਿਣਾ ਹੈ ਕਿ ਜੇ ਕੋਈ ਵਿਅਕਤੀ ਆਲ ਰਿਕੁਆਇਰਮੈਂਟਸ ਪੂਰੀਆਂ ਕਰਦਾ ਹੈ ਫਿਰ ਉਹਨੂੰ ਜੌਬ ਮਿਲਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਇਸ ਸਰਕਾਰ ਨੇ, ਸਾਡੀ ਫੈਡਰਲ ਸਰਕਾਰ ਨੇ, ਇਮੀਗ੍ਰੇਸ਼ਨ ਡਿਪਾਰਟਮੈਂਟ ਨੇ, ਦੇ ਪੁੱਟ ਨੋ ਸਟੈਂਪ ਔਨ ਸਾਈਡ ਐਂਡ ਫॉरगेट ਇਟ ਬਿਕੋਜ਼ ਇੰਟਰਨੈਸ਼ਨਲ ਸਟੂਡੈਂਟਸ ਆਰ ਨਾਟ ਦੀ ਪ੍ਰੋਬਲਮ। ਪਰ ਉਹ ਤਾਂ ਵਿਜ਼ਟਰ ਵੀਜ਼ਾ ਵੀ ਦੇ ਰਿਹਾ ਸੀ ਹਰੇਕ ਰਿਸ਼ਤੇਦਾਰ ਨੂੰ ਵੀ। ਉਹਨਾਂ ਵਿਜ਼ਟਰਸ ਨੇ ਆ ਕੇ ਅੱਗੇ ਇੱਥੇ ਮਨੀ ਮੇਕਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਨਾਲ ਸਿਚੁਏਸ਼ਨ ਜਿਹੜੀ ਸੀ ਉਹ ਖਰਾਬ ਹੋ ਗਈ। ਫਿਰ ਉਹਨਾਂ ਨੇ ਹੈਲਥ ਇੰਸ਼ੋਰੈਂਸ, LMIA ਖਰੀਦਣੀਆਂ ਸ਼ੁਰੂ ਕਰਤੀਆਂ ਤੇ ਜਿਹੜੀ ਮੈਸ ਕ੍ਰੀਏਟ ਕੀਤੀ ਹੈ ਸਰਕਾਰ ਨੇ ਕ੍ਰੀਏਟ ਕੀਤੀ ਹੈ, ਤੇ ਇਹਨੂੰ ਇਹਦੇ ਕਈ ਸਾਲ ਲੱਗ ਜਾਣੇ ਨੇ ਇੰਪਰੂਵ ਕਰਦਿਆਂ ਨੂੰ। ਜੋਸਫ ਜੀ ਦਾ ਕਹਿਣਾ ਹੈ ਕਿ ਮੇਰੀ ਓਪੀਨੀਅਨ ਦੇ ਵਿੱਚ ਕੋਈ ਇਹਨੂੰ ਪਸੰਦ ਕਰੇ ਕੋਈ ਨਾ ਕਰੇ, ਇਹ ਕੰਪਲੀਟਲੀ ਫਿਲਹਾਲ ਰੁਕਣਾ ਚਾਹੀਦਾ, ਸਿਰਫ ਲਿਮਿਟ ਕਰਕੇ ਗੁਜ਼ਾਰਾ ਨਹੀਂ ਹੋਣਾ। ਇਮੀਗ੍ਰੇਸ਼ਨ ਨੂੰ ਕੁਝ ਸਾਲਾਂ ਤੱਕ ਰੋਕੋ। ਸਟੂਡੈਂਟਸ ਗਲੀਆਂ 'ਚ ਸੁੱਤੇ ਪਏ ਨੇ ਤੇ ਲੱਗਦਾ ਕਿ ਅਸੀਂ ਇੰਡੀਆ ਪਾਕਿਸਤਾਨ 'ਚ ਹੀ ਆ ਗਏ ਹਾਂ, ਤੇ $5 ਘੰਟੇ ਤੇ ਰੈਸਟੋਰੈਂਟ ਵਿੱਚ ਕੰਮ ਕਰ ਰਹੇ ਨੇ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੈ, ਤੇ ਇਹਨੂੰ ਰੋਕਣਾ ਚਾਹੀਦਾ ਹੈ। ਜਗਦੇਵ ਸਿੰਘ ਜੀ ਕਹਿੰਦੇ ਨੇ ਕਿ ਯੈਸ, ਲਿਮਿਟ ਹੋਣੀ ਚਾਹੀਦੀ ਹੈ, ਘੱਟੋ ਘੱਟ ਲਿਵੇਬਲ ਸਪੇਸ ਤੇ ਜੌਬਸ ਉਹਨਾਂ ਨੂੰ ਮਿਲਣ। ਕੈਨੇਡੀਅਨ ਐਕਸਪੀਰੀਅੰਸ ਦੀ ਰਿਕੁਆਇਰਮੈਂਟ ਵੀ ਖਤਮ ਹੋਣੀ ਚਾਹੀਦੀ ਹੈ, ਇਹ ਚੰਗਾ ਕਦਮ ਹੈ। ਸਾਇਮਾ ਸੱਜਾਦ ਸਾਹਿਬਾ ਕਹਿੰਦੇ ਨੇ ਜੀ ਕਿ ਗੌਰਮੈਂਟ ਨੂੰ ਸਟੂਡੈਂਟਸ ਦੀ ਲਿਮਿਟ ਜ਼ਰੂਰ ਕਰਨੀ ਚਾਹੀਦੀ ਹੈ ਗਿਣਤੀ 'ਤੇ, ਕਿ ਸਾਡੇ ਨਿਆਣਿਆਂ ਦੀ ਜਿਹੜੇ ਐਡਮਿਸ਼ਨ ਦੇ ਚਾਂਸਿਸ ਨੇ ਉਹਨਾਂ ਨੂੰ ਨਹੀਂ ਮਿਲਦੇ ਪਏ। ਅਤੇ ਦੂਜੀ ਗੱਲ ਕਿ ਕੈਨੇਡੀਅਨ ਐਕਸਪੀਰੀਅੰਸ 'ਤੇ ਮੈਂ ਹਮੇਸ਼ਾ ਹੀ ਅਗੇਂਸਟ ਰਹੀ ਹਾਂ, ਅਤੇ ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਜਿਹੜੇ ਬਾਹਰੋਂ ਐਕਸਪੀਰੀਅੰਸ ਲੈ ਕੇ ਆਉਂਦੇ ਨੇ। ਹਰਿੰਦਰ ਕੌਰ ਜੀ ਦਾ ਵੀ ਇਹੀ ਕਹਿਣਾ ਹੈ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਨੀਮਾਈਜ਼ ਕਰੋ, ਅਤੇ ਕੈਨੇਡੀਅਨ ਐਕਸਪੀਰੀਅੰਸ ਡਿਡਨਟ ਚੇਂਜ। ਬਿਗ ਡਿਫਰੈਂਸ ਹੈ ਜਿਹੜਾ ਇੱਥੇ ਪੜ੍ਹ ਕੇ ਆਇਆ
ਤੇ ਜਿਹਨੇ ਬੈਕ ਹੋਮ ਤੋਂ ਪੜ੍ਹਾਈ ਕੀਤੀ ਹੈ ਡਿਫਰੈਂਸ ਬਹੁਤ ਹੈ। ਮਨਵੀਰ ਜੀ ਦਾ ਕਹਿਣਾ ਹੈ ਕਿ ਸਟੂਡੈਂਟਸ ਨੂੰ ਸ਼ਾਰਟ ਟਰਮ ਵਾਸਤੇ ਲਿਮਿਟ ਕਰਨਾ ਚਾਹੀਦਾ, ਸਪੈਸ਼ਲੀ 12 ਗ੍ਰੇਡ ਜਿਹੜੇ ਕਰਕੇ ਆਉਂਦੇ ਨੇ। ਸੈਕਿੰਡ ਜਿਹੜਾ ਸੀਗਾ ਕਿ ਐਕਸਪੀਰੀਅੰਸ ਆਊਟਸਾਈਡ ਕੈਨੇਡਾ ਦੇ ਵਿੱਚ ਸ਼ੁੱਡ ਨਾਟ ਬੀ ਕਾਊਂਟਡ ਕੰਪਲੀਟਲੀ, ਕਿ ਕੁਝ ਕ੍ਰੈਡਿਟ ਦਿੱਤਾ ਜਾ ਸਕਦਾ ਹੈ। ਜਿਹੜੇ ਲਾਇਰਸ ਨੇ ਇੰਡੀਆ ਦੇ ਵਿੱਚ ਬੜਾ ਐਕਸਪੀਰੀਅੰਸ ਹੈ, ਉਹ ਕੈਨੇਡੀਅਨ ਸਿਸਟਮ ਦੇ ਨਾਲ ਕਿਵੇਂ ਕੰਮ ਕਰ ਸਕਦੇ ਨੇ। ਦੋਹਾਂ ਦੇ ਸਿਸਟਮ ਡਿਫਰੈਂਟ ਨੇ, ਕੌਨਸਟੀਟਿਊਸ਼ਨ ਡਿਫਰੈਂਟ ਹੈ। ਨੀਨਾ ਜੀ ਕਹਿੰਦੇ ਨੇ ਜੀ ਕਿ ਯੈਸ, ਕੁਆਲਿਟੀ ਸਟੂਡੈਂਟਸ ਹੋਣੇ ਚਾਹੀਦੇ ਨੇ ਯੂਨੀਵਰਸਿਟੀ ਦੇ ਵਿੱਚ ਹਾਇਰ ਸਟੱਡੀਜ਼ ਵਾਸਤੇ, ਨਿਊ ਇਮੀਗ੍ਰੈਂਟਸ ਵਾਸਤੇ, ਐਂਟਰੈਂਸ ਐਗਜ਼ਾਮ, ਸਾਰੀਆਂ ਜੌਬਸ ਵਾਸਤੇ ਹੋਣਾ ਚਾਹੀਦਾ ਹੈ। ਅਤੇ ਜਸਲੀਨ ਐਂਡ ਰਿਕਲ ਜੀ ਦਾ ਮੈਸੇਜ ਆ ਜੀ, ਉਹ ਕਹਿੰਦੇ ਕਿ ਅਸੀਂ ਮੁੰਡੀ ਸਾਹਿਬ ਦੇ ਨਾਲ ਸਹਿਮਤ ਨਹੀਂ। ਹਰੇਕ ਫੀਲਡ ਵਿੱਚ ਕੈਨੇਡਾ ਅਤੇ ਇੰਡੀਆ ਬਹੁਤ ਦੂਰ ਦੂਰ ਨੇ ਅਤੇ ਡਰਾਈਵਿੰਗ ਤੋਂ ਲੈ ਕੇ ਟੀਚਿੰਗ ਤੱਕ ਬੜਾ ਫ਼ਰਕ ਹੈ। ਚਾਲ ਸਾਹਿਬ ਕਹਿੰਦੇ ਨੇ ਜੀ ਕਿ ਕੈਨੇਡੀਅਨ ਐਕਸਪੀਰੀਅੰਸ ਹੋਣਾ ਚਾਹੀਦਾ ਜ਼ਰੂਰ, ਅਤੇ ਅਸੀਂ ਇੱਥੇ ਨਹੀਂ ਚਾਹੁੰਦੇ ਕਿ ਕੋਈ ਹੋਰ ਮੁਲਕ ਆ ਕੇ ਇੱਥੇ ਨੌਕਰੀਆਂ ਕਰੀ ਜਾਵੇ। ਸਟੂਡੈਂਟਸ ਦੀ ਲਿਮਿਟ ਜਿਹੜੀ ਆ ਉਹ ਇੰਪੋਰਟੈਂਟ ਨਹੀਂ ਹੈ, ਪਰ ਇਹਨਾਂ ਸਟੂਡੈਂਟਸ ਵੱਲੋਂ ਜਿਹੜੀ ਵਾਇਲੈਂਸ ਕੀਤੀ ਜਾਂਦੀ ਹੈ ਉਹਨਾਂ ਨੂੰ ਤੁਰੰਤ ਵਾਪਸ ਭੇਜਣਾ ਚਾਹੀਦਾ ਹੈ। ਜਸਵੰਤ ਸਿੰਘ ਜੀ ਕਹਿੰਦੇ ਨੇ ਜੀ ਕਿ ਕੈਨੇਡੀਅਨ ਤਜਰਬੇ ਦੀ ਸ਼ਰਤ ਨਹੀਂ ਹੋਣੀ ਚਾਹੀਦੀ ਅਤੇ ਸਟੂਡੈਂਟਸ 'ਤੇ ਲਿਮਿਟ ਲਗਾਈ ਜਾਣੀ ਚਾਹੀਦੀ ਹੈ।